ਵਾਹਿਗੁਰੂ ਸਾਹਿਬ ਜੀ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਭੰਗ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨ ਹੋਵੇ ਜੇ ਸੋਚੀ ਲੱਖ ਵਾਰ ਕਿਆ ਭੁੱਖ ਨ ਉਤਰੀ ਜੇ ਬੰਨਾ ਭੁਰੀਆਂ ਪਾਰ ਸਿਆਣਪਾਂ ਲੱਖ ਹੋਵੇ ਤਾਂ ਇੱਕ ਨ ਚੱਲੇ ਕਿ ਸੱਚਿਆ ਰਹੋਈਐ ਕਿ ਕੂੜੈ ਟੁੱਟੈ ਪਾਲ ਰਜਾਈ ਚਲਣਾ ਨਾਨਕ ਲਿਖਿਆ ਨਾ ਹੁਕਮੇ ਹੋਵਨ ਆਕਾਰ ਹੁਕਮ ਨ ਕਹਿਆ ਜਾਏ ਹੁਕਮੇ ਹੋਵਨ ਜੀ ਹੁਕਮ ਲੈ ਬੁੜਿਆ ਹੁਕਮੇ ਉਤਮ ਨੀਚ ਹੁਕਮ ਲਿਖ ਦੋਸੋ ਸਭ ਕੋ ਬਾਹਰ ਹੁਕਮ ਨਾ ਕੋਏ ਕੋ ਤਾਨ ਹੋਵੇ ਕਿਸੇ ਤਾਨ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀ ਲੈ ਫਿਰ ਦੇਹੇ ਗਾਵੇ ਕੋ ਜਾਪੇ ਦਿਸ ਹਧੂਰ ਗਾਵੇ ਕੋ ਵੇਖੇ ਹਾਜ਼ਰ ਹਧੂਰ ਕਥੇ ਨਾਵੇ ਤੋਟ ਕਥ ਕਥ ਕਥੇ ਕੋਟੀ ਕੋਟ ਕੋਟ ਬੋਲਣ ਬੋਲੀ ਹੈ ਜੇ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾ ਓੜਿਆਈ ਵਿਚਾਰ ਆਵੇ ਕੱਪੜਾ ਨਦਰੀ ਮੁਖ ਦੁਆਰ ਨਾਨਕੇ ਵੈ ਜਾਣੀਐ ਸਭ ਆਪੇ ਸੁਖਿਆ ਨਾ ਜਾਏ ਕੀਰਤਨ ਹੋਏ ਆਪੇ ਆਪ ਨਿਰੰਜਨ ਸੋਏ ਅਖਣ ਪਾਇਆ ਮਾਨ ਨਾਨਕ ਗਾਵੀਏ ਗੁਣੀ ਨਦਾ ਗਾਵੀਏ ਸੁਣੀਏ ਮਨ ਰੱਖੀਏ ਪਾਉ ਦੁੱਖ ਪਰਹਾ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾ ਸਮਾਏ ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ ਇਹੋ ਜਾਣਾ ਅੱਖਾਂ ਨਾਹੀਂ ਕਹਿਣਾ ਕਥਨ ਨਾ ਜਾਏ ਰਾਇਕ ਦੇਹ ਬੁਝਾਈ ਸਭਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਰ ਨਾ ਜਾਈ ਤੀਰਥ ਨਾਵਾਂ ਜੇ ਤਤ ਪਾਵਾਂ ਮਿਣ ਪਾਣੇ ਕੇ ਨਾਹੀ ਕਰੀ ਕਿਸੇ ਟੁਪਾਈ ਵੇਖਾਂ ਮਿਣ ਕਰਮਾ ਕੇ ਮਿਲੈ ਲਈ ਰਤਨ ਜਵਾਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੇ ਕਾਇਕ ਦੇਹ ਬੁਝਾਏ ਸਭਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਜੁਗ ਚਾਰੇ ਆ ਜਾ ਹੋਰ ਦਸੋਣੀ ਹੋਵੇ ਅਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ ਚੰਗਾ ਨਾਮ ਰਖਾਇਕੈ ਜਸ ਕੀਰੇ ਜਗਲੇ ਜੇ ਤਿਸ ਨਦਰ ਨਾ ਆਵੇ ਤਾਂ ਵਾਤ ਨਾ ਪੁੱਛੇ ਕੇ ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਕਰੈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤ ਆਂ ਗੁਣ ਦੇ ਕਿਹਾ ਕੋਈ ਨਾ ਸੁਜਈ ਜੇ ਤਿਸ ਗੁਣ ਕੋਈ ਕਰੈ ਸਿਧ ਪੇ ਸੁਨਾ ਸੁਣੇ ਧਰਤ ਵਲ ਆਕਾਸ਼ ਸੁਣੇ ਦੀਪ ਲੋ ਪਾਤਾਲ ਸੁਣੇ ਪਉ ਨ ਸਕੇ ਕਾਲ ਭਗਤ ਦਾਸ ਦਾ ਵਿਗਾਸ ਸੁਣੇ ਦੋ ਪਾਪ ਕਾ ਨਾਸ ਸੁਣੇ ਈਸ਼ਰ ਬ੍ਰਹਮਾ ਇੰਦਰ ਸੁਣੇ ਮੁਖ ਸੁਲਾ ਹਨੁਮੰਦ ਸੁਣੇ ਜੋਗ ਜੁਗਤ ਅੰਤ ਭੇਦ ਸੁਣਿਆ ਸ਼ਾਸਤ ਸਿਮ੍ਰਿਤ ਵੇਦ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੋ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ ਅਰਸਰ ਕਰ ਇਸ਼ਨਾਨ ਸੁਣਿਆ ਪੜ ਪੜ ਪਾਵੇ ਮਾਨ ਸੁਣਿਆ ਲਾਗੇ ਸਾਹਿਤ ਨਾਨਕ ਭਗਤ ਦਾਸ ਦਾ ਵਿਗਾਸ ਸੁਣਿਆ ਦੋ ਪਾਪ ਕਾ ਨਾਸ ਸੁਣਿਆ ਤਰਾ ਗੁਨਾਕੇ ਗਾ ਸੁਣਿਆ ਚੇਤ ਪੀਰ ਪਾਤਸ਼ਾਹ ਸੁਣਿਆ ਅੰਦੇ ਪਾਵੇ ਰਾਹੋ ਸੁਣਿਆ ਹਾਥੋ ਵੈਸ ਗਾਹੋ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਭਾਵ ਕਾ ਨਾ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਿਛੇ ਪੁਛਤਾਏ ਆਗਤ ਕਣਮ ਲਿਖਣ ਹਾਰ ਮੰਨੇ ਕਾਵੇ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਸੁਰਤੋ ਹੈ ਮਨ ਬੋਧੋ ਮਨੈ ਸਗਲ ਭਵਨ ਕੀ ਸੋਧੋ ਮਨੈ ਮੋਹ ਚੋਟਾ ਨਾ ਖਾਏ ਮੰਨੈ ਜਮਕੇ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋ ਮੰਨੈ ਮਾਰਗ ਠਾਕ ਨ ਪਾਏ ਮੰਨੈ ਪਾਸੋਂ ਪ੍ਰਗਟ ਜਾਏ ਮੰਨੈ ਮਾਗ ਨ ਚੱਲੈ ਪੰਥੋ ਮੰਨੈ ਧਰਮ ਸਿੱਤੀ ਸੁਣਵਾ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੈ ਪਾਵੇ ਮੁਖ ਦੁਆਰ ਮੰਨੈ ਪਰਵਾਰ ਸੋਧਾ ਮੰਨੈ ਤਰੇ ਤਾਰੇ ਗੁਰਸਿੱਖ ਮੰਨੈ ਨਾਨਕ ਭਵੈ ਨ ਭਿੱਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦੁਰਗੈ ਮਾਨ ਪੰਚੇ ਸੋਹੇ ਨਰ ਰਾਜਾਨ ਪੰਚਾਂ ਕਾ ਗੁਰੇ ਇਖਤਿਆਰ ਜੇ ਕੋ ਕਹੇ ਕਰੇ ਵਿਚਾਰ ਕਰਤੇ ਕਹਿ ਕਰਨੈ ਨਾਹੀ ਸੁਮਾਰ ਕਰੋ ਦਇਆ ਕਾਪੂ ਸੰਤੋਖ ਥਾਵ ਰੱਖਿਆ ਜਨ ਸੋ ਜੇ ਕੋ ਬੁੱਝੇ ਹੋਵੇ ਸਚਿਆਰ ਧਵਲੇ ਉੱਪਰ ਕੇਤਾ ਪਾਰ ਹੋਰ ਪਰੇ ਹੋਰ ਹੋਰ ਚਿੱਤੇ ਭਾਰ ਕਰੇ ਕਵਣ ਜੋ ਜੀ ਹੈ ਜਾਤ ਰੰਗਾ ਕੇ ਨਾਵ ਸਭਨਾ ਲਿਖਿਆ ਬੁੜੀ ਕਲਾਮ ਲੇਖਾ ਲਿਖ ਜਾਣੇ ਕੋਏ ਲੇਖਾ ਲਿਖਿਆ ਕੇਤਾ ਹੋ
केता तान स्वल्य रूप केती दात जाने कौन कूत किता पसावे को कुआव तेते होए लग दरिया कुदरत गवन कहां विचार वारेन जावा एक वार जो तुन पावे साई पलिकार तुम सदा सलाम निरंकार संग जाप संग पाव संग पूजा संग तपताओ संग ग्रंथ मग वेद पाठ संग जोग में रहे उदार संग भगत गुण ज्ञान विचार संग सती संग दातार सूरमा पक सार संक मोन ले लाए तार कुदरत कवन कहां विचार वारेन जावा एक वार जो तुर पावे साई पलिकार तुम सदा सलाम निरंकार संक मूर खांद कोर संग चोर हराम कोर संक कमर कर जाहे जोर संग गड़बड़ हत्या कमार संग पापी पाप कर जाहे संग कूड़े यार कूड़े फिराहे संक मलेश मर पकाए संक निंदक सिर करे पार नानक नीच कहे विचार वारे न जामा एक वार जो तुद पावे साई पलिकार तुम सदा सलाम निरंकार असंक नाव संग थाव गामा गामा संख लो संग कहे सिर पार होए अखरी नाम अखरी सलाह अखरी ज्ञान गीत गुण गा अखरी लिखन बोलन बान अखरा सिर संजोग बखान जिने लिखे ते सरना इंजे परवाहे ते ते पाए जेता कीता तेता नाव वे नावे नाही को थाओ कौन का विचार वारे न जामा एक वार जो तुद पावे साई पलिकार तू सदा सलामत निरंकार और ये हाथ पैर तंदे पानी तोते उतरसके भूत पलीते कपड़ होए देशा बूण लिये ओह तोए और ये मत पापा के संगे उतो पहना मैं कह रंग पापी अखन आहे कर कर करना लिख ले जाओ आपे बीज हपे हिका नानक हुकमिया हो जा तीरथ अप दया दत दान जे को पावे तिलका मान सुनिया मने अमन की तपाऊ अंतर्गत तीर्थ मरना सगुण तेरे मैं नाही कोए बिन गुण कीते भगत ना होए बाणी ब्रह्मा सस्वान सदा मन करा सवेला वक्त कवन कवन थित कवन वार हम सुरुति महाकवन जितो वा अकार मेल न पाए पंडिती जे होवे लेख पुराण भगत न पाए उपाधियां जे लिखन लेख पुराण इत बार न जोगी जाने रुत माहो न कोई जा करता सठी को साजे आपे जाने सोई कर आखा के सलाही क्यों वरनी के जाना आड़ के आखन सबको आके एक दो एक से आना साहिब वड्डी नाई किता जाका होवे नानक जे को आपो जाने अगे गया न सो पाताल पाताल लाखा गासा आगास कोड़ कोड़ कपाल थके वेद कहन कवात जैसा ठार कहन कते बांसुल हुए कतात लेखा होए तन लिखिए लेखे होए बिना नानक वड्डा आखिए आपे जाने आप साला ही साला एक की सुरत न पाई नदिया ते वाह पवे समुंद न जानी है मन क्या सुल्तान गिरह से तीमाल कीड़ी तुलना होवनी जेत समरोन विसर है अंतन सिवती कहना अंत अंतन करने दहना अंतना वेखन सुनना अंत अंतना जापे क्या मन मंत अंतन जापे की था आका और अंतन जापे पारावा अंत कारण के ते वेला है ताके अंत न पाए जाहे ये अंत न जाने कोई बहुता कही है बहुता वड्डा साहेब ऊंचा था ऊंचे ऊपर ऊंचा नाउ ये बड़े ऊंचा होए कोए ते सुचे को जाने सोए ये वड़ आप जाने आप नान नदरी कर्मी दात बहुता कर्म लिखिया न जाहे वड्डा दाता तेल न कमाए केते मंगे जोदा पार केते गणत नहीं विचार केते खब तुटे विकार केते लै लै मुकर पाहे केते मूर्ख आए काए केतिया दो पूसद मारे पैदा तेरी दातार मनखला सी पाने होए हो राख न सके कोई को खाए का खन पाए ओ जाने जितिया मोखाए आपे जाने आपे दे आखे से भी कई के जिसनो बख्शे सित साला नानक पातशाही पातशाहो अमोल गुणा मुल वपार मुल वपारिये मुल पंडार अमुल लावे मुल जाहे मुल पाए मुल्ला समाहे अमोल धर्म मुल दीवान मुल तोला मुल प्रवान मुल बख्शीश मुल निशान मुल कर्म मुल फरमान मुल मुल आख्या न जाहे आखा करे लिवला आखे वेद पाठ पुराण आखे पढ़े करे बखियान आखे मरमे आखे इंदे आखे गोपी ते गोविंद आखे ईश्वर आखे सिद्ध आखे किते किते बुद्ध आखे दान आखे देव आखे सुर नर मंजन से किते आखे आखन पाहे किते कह कह उठ उठ जाहे किते होर करे ता आख न सके के देवड़ पावे तेवड़ होए नानक जान
ਜਾਣੈ ਸਾਚਾ ਸੋਏ। ਏਕੋ ਆਖੇ ਬੋਲ ਵਿਗਾੜ ਤਾਂ ਲਿਖੀਐ ਸਰਗਾ ਵਹਰੰਗਾ ਵਹ। ਸੋ ਦਰ ਕਿਹਾ ਸੋ ਕਰ ਕਿਹਾ ਜਿਤ ਵੈ ਸਰਬ ਸੰਭਾਲੇ। ਵਾਜੇ ਨਾ ਜਾਣੇ ਕਰ ਸੰਖਾਂ ਕੇਤੇ ਵਾ ਬਣਹਾਰੇ। ਰਾਗ ਪਰੇ ਸਿਉ ਕਹੀ ਅਨਕੇਤੇ ਗਾਵਣ ਹਾਰੇ। ਗਾਵੇ ਤੁਹਨੋ ਪਾਉਣ ਪਾਣੀ ਮੈਂ ਸੰਤਰ ਗਾਵੇ ਰਾਜਾ ਧਰਮ ਦਵਾ। ਗਾਵੇ ਚੇਤ ਗੁਪਤ ਲਿਖ ਜਾਣੈ ਲਿਖ ਲਿਖ ਧਰਮ ਵਿਚਾਰੇ। ਗਾਵੇ ਈਸ਼ਰ ਬ੍ਰਹਮਾ ਦੇਵੀ ਸੋਣ ਸਦਾ ਸਵਾ। ਗਾਵੇ ਦਿਨ ਦਾਸਨ ਬੈਠੇ ਦੇਵ ਧਿਆਨ ਦਰ ਨਾਲੇ। ਗਾਵੇ ਸਮਾਧੀ ਅੰਦਰ ਗਾਵਣ ਸਾਧ ਵਿਚਾਰਣ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ। ਗਾਵਣ ਪੰਡਤ ਪੜਨ ਕੀਰਤਨ ਜੁਗ ਜੁਗ ਵੇ ਦਾਨ ਹਾਲੇ। ਗਾਵੇ ਮੋਹਨੀਆ ਮਨ ਮੋਹਨ ਸੁਰਗਾ ਮਸ਼ ਪਏ ਆਲੇ। ਗਾਵਣ ਰਤਨ ਪਾਏ ਤੇਰੇ ਅੜਸੜ ਤੀਰਥ ਨਾਲੇ। ਗਾਵੇ ਜੋਧ ਮਾਂ ਬਲਸੂਰਾ ਗਾਵੇ ਖਾਣੀ ਚਾਰੇ। ਗਾਵੇ ਖੰਡ ਮੰਡਲ ਵਰ ਭੰਡਾ ਕਰਕਾ ਰੱਖੇ ਧਾਰੇ। ਸਹੀ ਦੁੱਧ ਨੂੰ ਗਾਵੇ ਜੋਤ ਦੁਪਾਵਣ ਰੱਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਣ ਸੇ ਮੈਂ ਚੇਤਨਾ ਹਮ ਨਾਨਕਿਆ ਵਿਚਾਰ। ਸੋਏ ਸੋਏ ਸਦਾ ਸਚ ਸਾਹਿਬ ਸਾਚਾ ਸਾਚੀ ਨਾਏ। ਹੈ ਵੀ ਹੋਸੀ ਜਹੈ ਨੰਜਾਸੀ ਰਚਨਾ ਜਿਨ ਵਿਚਾਰ। ਰੰਗੇ ਰੰਗੀ ਭਾਂਤੀ ਕਰ ਕਰ ਜਿਨਸੇ ਮਾਇਆ ਜਿਨੋ ਪਾਏ। ਕਰ ਕਰ ਵੇਖੇ ਕੀਤਾ ਆਪਣਾ ਜਿਵ ਤਿਸ ਦੀ ਵੜਿਆਏ। ਜੋਤ ਸੁਭਾਵੈ ਸੋਏ ਕਰ ਸੇ ਹੁਕਮ ਨਾ ਕਰਨਾ ਜਾਏ। ਓ ਪਾਤਸ਼ਾਹ ਸਾਹਿਬ ਨਾਨਕ ਰਹਿ ਨਰ ਜਾਏ। ਦਾ ਸੰਤੋਖ ਸ਼ਰਮ ਪਤ ਚੋਲੀ ਧਿਆਨ ਕੀ ਕਰੇ ਵਿਪੂਤ। ਚਿੰਤਾ ਕਾਲ ਕਵਾਰੀ ਕਾਇਆ ਜੁਗ ਡੰਡਾ ਪ੍ਰਤੀਤ। ਆਈ ਬੰਧੇ ਸਗਲ ਜਮਾਤੀ ਮਨ ਜੀਤੈ ਜਗ ਜੀਤ। ਆਦੇਸ ਸਹਿ ਆਦੇਸ ਆਦ ਅਨੀਲ ਅਨਾਦ ਅਨਾਹ ਜੁਗ ਜੁਗ ਏਕੋ ਵੇਸ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਆਪ ਨਾਥ ਨਾਥੀ ਸਭ ਜਾ ਕੇ ਰੇ ਸਦਿਆ ਭਰਾ ਸਾਹਿਬ। ਯੋਗ ਵਿਯੋਗ ਦੋਇ ਕਾਰ ਚਲਾਵੈ ਲੇਖੇ ਆਵੈ ਭਾਗ। ਆਦੇਸ ਸਹਿ ਆਦੇਸ ਆਦ ਅਨੀਲ ਅਨਾਦ ਅਨਾਹ ਜੁਗ ਜੁਗ ਏਕੋ ਵੇਸ। ਕਮਾਏ ਜੁਗਤ ਵਿਆਏ ਤਿੰਨ ਚੇਲੇ ਪ੍ਰਵਾਨ। ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਹੇ ਦੀਪਾ। ਜੇਵਤ ਸੁਭਾਵੈ ਤਿਵੈ ਚਲਾਵੈ ਜਿਵ ਹੋਵੈ ਪੁਰਮਾਨ। ਉਹ ਵੇਖੇ ਉਨਾ ਨਜ਼ਰ ਨਾ ਆਵੇ ਬਹੁਤਾ ਹੋਊਗਾ। ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਆਸਨ ਲੋਇ ਲੋਇ ਭੰਡਾਰ ਜੁਗ ਛੁਪਾਇਆ ਸੋ ਏਕ ਵਾਰ। ਪਾਰ ਕਰ ਵੇਖੇ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹ ਜੁਗ ਜੁਗ ਏਕੋ ਵੇਸ। ਜੀ ਬਹੁ ਲਖ ਹੋਹੇ ਲਖ ਵਹਿ ਲਖ ਵੀਸ। ਲਖ ਲਾਗੇੜਾ ਆਖੀਐ ਏਕ ਨਾਮ ਜੁਗਦੀ। ਰਾਏ ਪਤ ਪਵੜੀਆਂ ਚੜੀਏ ਹੋਏ ਕੇਸ। ਹੁਣ ਗੱਲਾਂ ਆਕਾਸ਼ ਕੀ ਕੀਤਾ ਹਾਇਰੀ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਆਖਣ ਜੋਰ ਚ ਪੈਨੇ ਜੋਰ ਜੋਰ ਨਾ ਮੰਗਣ ਦੇ ਨ ਜੋਰ। ਜੋਰ ਨਾ ਜੀਵਨ ਮਰਨ ਜੋਰ ਜੋਰ ਨਾ ਰਾਜ ਮਾਲ ਮਨਸੋਰ। ਜੋਰ ਨਾ ਸੁੱਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁਟੇ ਸੰਸਾਰ। ਜਿਸ ਹੱਥ ਜੁੜ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨਾ ਕੋਏ। ਆਪੇ ਰੁੱਤੀ ਦਿੱਤੀ ਵਾਰ ਪੌਣ ਬਣੀ ਅਗਨੀ ਪਤਾ। ਇਸ ਵੇ ਧਰਤੀ ਥਾਪ ਰੱਖੀ ਧਰਮਸਾਲ। ਤਿਸ ਵਿੱਚ ਜੀ ਹੈ ਜੁਗਤ ਕੇ ਰੰਗ ਤਿਨਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ। ਇੱਥੇ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਪਵੈ ਨਿਸ਼ਾਨ। ਅੱਜ ਪਕਾਈ ਉੱਥੇ ਪਾਏ ਨਾਨਕ ਗਏ ਹਾਂ ਜਾਪੇ ਜਾ। ਧਰਮ ਖੰਡ ਗਾਏ ਉਹ ਧਰਮ ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਵੈ ਸੰਤਰ ਕੇਤੇ ਕਾਣ ਮਹਿ। ਕੇਤੇ ਬਰਮੇ ਕਾਰਤ ਕੜੀ ਹੈ ਰੂਪ ਰੰਗ ਕੇ ਵੇਸ। ਕੇਤੀਆਂ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇ। ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਮੇਰ। ਕੇਤੇ ਦੇਵ ਦਾਨ ਮੁੰਨ ਕੇਤੇ ਕੇਤੇ ਰਤਨ ਸਮੁੰਦ। ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦਰ। ਕੇਤੀਆਂ ਸੁਰਤੀ ਸੇਵ ਕੇਤੇ ਨਾਨਕ ਅੰਤ ਅਨੰਤ। ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿੱਥੇ ਨਾਦ ਬਨੋਦ ਕੋਡ ਆਨੰਦ। ਧਰਮ ਖੰਡ ਕੀ ਬਾਣੀ ਰੂਪ ਤਿੱਥੇ ਘਾੜਤ ਘੜੀਏ ਬਹੁਤ ਅਨੂਪ। ਕਿਆ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਪਿੱਛੇ ਪੁੱਛਤਾ। ਜਿੱਥੇ ਘੜੀਏ ਸੁਰਤ ਮਤ ਮਨ ਬੁੱਧ ਤਿੱਥੇ ਘੜੀਏ ਸੁਰਾਂ ਸਿਧਾਂ ਕੀ ਸੁੱਧ। ਪਰਮ ਖੰਡ ਕੇ ਬਾਣੀ ਜੋਹਰ ਤਿੱਥੇ ਹੋਰ ਨ ਕੋਈ ਹੋਰ। ਜਿੱਥੇ ਜੋਧ ਮਹਾਬਲ ਸੂਰ ਤਿੰਨ ਮੈਂ ਰਾਮ ਰਹਿਆ ਭਰਪੂਰ। ਜਿੱਥੇ ਸੀਤੋ ਸੀਤਾ ਮੈਂ ਮਾਮਾ ਹੈ ਤਾਂ ਕੇ ਰੂਪ ਨ ਕਥਨੇ ਜਾਹੇ। ਨਾ ਹੋਏ ਮਰੈ ਨਾ ਠਾਗੇ ਜਾਹੇ ਜਿਨ ਕੇ ਰਾਮ ਵਸੈ ਮਨ ਮਾਹੇ। ਜਿੱਥੇ ਭਗਤ ਵਸੇ ਕੇ ਲੋਹ ਕਰੇ ਅਨੰਤ ਸੱਚਾ ਮਨਸੋ। ਸੱਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੇ ਨਜ਼ਰ ਨਿਹਾਲ। ਜਿੱਥੇ ਖੰਡ ਮੰਡਲ ਵਰ ਭੰਡ ਜੇ ਕੋ ਕਥੇ ਤਾਂ ਅੰਤ ਅਨੰਤ। ਜਿੱਥੇ ਲੋ ਲੋ ਆਕਾਰ ਜਿਵ ਜਿ ਹੁਕਮ ਤਿਵੈ ਤਿਵਕਾਰ। ਵੇਖੇ ਵਿਖੇ ਕਰ ਵਿਚਾਰ ਨਾਨਕ ਕਥਨਾ ਕਰੜਾ ਸਾ। ਜਤ ਪਹਾਰਾ ਤੀਰ ਸੁਨਿਆਰ ਐਰਣ ਮਤ ਵੇਦ ਹਥਿਆਰ। ਔਖਲਾ ਗਲ ਤਪਤਾ ਭਾਂਡਾ ਭਾਉ ਅੰਮ੍ਰਿਤ ਢਾਲ। ਘੜੀਏ ਸ਼ਬਦ ਸਜੇ ਟਕਸਾਲ ਜਿਨ ਕੋ ਨਦਰ ਕਰਮ ਤਿਨਕਾਰ।
ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਇਸ ਰਹ ਦੁਇਦਾਈ ਦਾਇ ਅਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਹੀ ਕੇ ਨੇੜੇ ਕੇ ਦੂਰ ਕਿੰਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਗਤੀ ਛੁੱਟੀ ਨਾਲ ਕਿੰਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕਿਤੀ ਛੁੱਟੀ ਨਾਲ ਓਅੰਕਾਰ ਸਤਿਗੁਰ ਪ੍ਰਸਾਦ ਜਾਪ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਮੇ ਸ਼ਪੈ ਸੰਤ ਪ੍ਰਸਾਦ ਚੱਕਰ ਚੇਹ ਨਰ ਬਰਨ ਜਾ ਤਰ ਪਾ ਨਹਿਨ ਜੇ ਰੂਪ ਰੰਗ ਰੇਖ ਭੇ ਕੋ ਕਹਿ ਨ ਸਕਤ ਕਹਿ ਅਚਲ ਮੂਰਤਨ ਪਉ ਪ੍ਰਕਾਸ਼ਮ ਤੋਜ ਕਹਿ ਜੈ ਕੋਟ ਇੰਦਰ ਇੰਦਰਾਨ ਚਾ ਚਾਹਣ ਗਣਿ ਕੈ ਪਵਨ ਮਿਹੀ ਪਸੁਰ ਨਰ ਅਸੁਰ ਨੇਤ ਨੇਤ ਬੰਤਰਨ ਕਹਿਤ ਸਰਵਨਾਮ ਕਥੇ ਕਵਨ ਕਰਮ ਨਾ ਬਰਨ ਸਮਤ ਜੰਗ ਭਰਿਆ ਛੰਦ ਨਮਸਤੁੰਗਾ ਕਾਲੇ ਨਮਸਤੋਂ ਕਰਪਾਲੇ ਨਮਸਤੰਗ ਰੂਪੇ ਨਮਸਤੰਗ ਨਮਸਤੰਗ ਪੇਕੇ ਨਮਸਤੰਗ ਲੇਖੇ ਨਮਸਤੰਗ ਕਾਏ ਨਮਸਤੰਗ ਨਮਸਤੰਗ ਗੰਜੇ ਨਮਸਤੰਗ ਪੰਜੇ ਨਮਸਤੰਗ ਨਾਮੇ ਨਮਸਤੰਗ ਠਾਮੇ ਨਮਸਤੰਗ ਕਰਮੰਗ ਨਮਸਤੰਗ ਧਰਮੰਗ ਨਮਸਤੰਗ ਨਾਮੰਗ ਨਮਸਤੰਗ ਧਰਮੰਗ ਨਮਸਤੰਗ ਜੀਤੇ ਨਮਸਤੰਗ ਪੀਤੇ ਨਮਸਤੰਗ ਵਾਹੇ ਨਮਸਤੰਗ ਨਮਸਤੰਗ ਨੀਲੇ ਨਮਸਤੰਗ ਨਾਤੇ ਨਮਸਤੰਗ ਛੀਦੇ ਨਮਸਤੰਗ ਨਮਸਤੰਗ ਗੰਜੇ ਨਮਸਤੰਗ ਪੰਜੇ ਨਮਸਤੰਗ ਰਾਰੇ ਨਮਸਤੰਗੇ ਨਮਸਤੰਗ ਸੋਜੋਗੇ ਨਮਸਤੰਗ ਰੰਗੇ ਨਮਸਤੰਗ ਭੰਗੇ ਨਮਸਤੰਗਮੇ ਨਮਸਤਸਤ ਰਮੇ ਨਮਸਤੰਗ ਜਲਾਤਰੇ ਨਮਸਤੰਗ ਨਰਾਤਰੇ ਨਮਸਤੰਗ ਜਾਤੇ ਨਮਸਤੰਗ ਪਾਤੇ ਨਮਸਤੰਗ ਮਜਬੇ ਨਮਸਤਸ ਅਜਬੇ ਨਮਸਤੰਗ ਦੇਸੇ ਨਮਸਤੰਗ ਪੇਸੇ ਨਮਸਤੰਗ ਨਰਦਾਮੇ ਨਮਸਤੰਗ ਨਰਭਮੇ ਨਮੋ ਸਰਵ ਕਾਲੇ ਨਮੋ ਸਰਵ ਦਿਆਲੇ ਨਮੋ ਸਰਵ ਰੂਪੇ ਨਮੋ ਸਰਵ ਭੂਪੇ ਨਮੋ ਸਰਵ ਖਾਪੇ ਨਮੋ ਸਰਵ ਥਾਪੇ ਨਮੋ ਸਰਵ ਕਾਲੇ ਨਮੋ ਸਰਵ ਪਾਲੇ ਨਮਸਤਸਤ ਦੇਵੈ ਨਮਸਤੰਗ ਪੇਵੈ ਨਮਸਤੰਗ ਜਨਮੇ ਨਮਸਤੰਗ ਸੁਵਣਮੇ ਸਰਵ ਗਾਉਣੇ ਨਮੋ ਸਰਵ ਪਾਉਣੇ ਨਮੋ ਸਰਵਰੰਗੇ ਨਮੋ ਸਰਵ ਭੰਗੇ ਨਮੋ ਕਾਲ ਕਾਲੇ ਨਮਸਤਸ ਦਿਆਲੇ ਨਮਸਤੰਗ ਮਰਨੇ ਨਮਸਤੰਗ ਮਰਨੇ ਨਮਸਤੰਗ ਜਰਾਰੰ ਨਮਸਤੰਗ ਕਰਤਾਰੰ ਨਮੋ ਸਰਵ ਧੰਡੇ ਨਮੋ ਸਤ ਬੰਦੇ ਨਮਸਤੰਗ ਨਰਸਾਕੇ ਨਮਸਤੰਗ ਨਿਰਬਾਕੇ ਨਮਸਤੰਗ ਰਹੀਮੇ ਨਮਸਤੰਗ ਕਰੀਮੇ ਨਮਸਤੰਗ ਅਨੰਤੇ ਨਮਸਤੰਗ ਮਹੰਤੇ ਨਮਸਤੰਗ ਰਾਗੇ ਨਮਸਤੰਗ ਸੁਹਾਗੇ ਨਮੋ ਸਰਵ ਸੋਖੰ ਨਮੋ ਸਰਵ ਪੋਖੰ ਨਮੋ ਸਰਵ ਕਰਤਾ ਨਮੋ ਸਰਵ ਹਰਤਾ ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਵ ਦਿਆਲੇ ਨਮੋ ਸਰਵ ਆਚਰੇ ਸ਼ੰਤ ਪ੍ਰਸਾਦ ਰੂਪ ਹੈ ਅਨੂਪ ਹੈ ਅਜੂ ਹੈ ਅਪੂ ਹੈ ਲੇਖ ਹੈ ਭੇਖ ਹੈ ਨਾਮ ਹੈ ਕਾਮ ਹੈ ਤੇ ਹੈ ਪੇ ਹੈ ਅਜੀਤ ਹੈ ਅਪੀਤ ਹੈ ਮਾਨ ਹੈ ਨਿਧਾਨ ਹੈ ਸਰਵਰ ਕੈ ਸਰਗ ਹੈ ਅਨਿਲ ਹੈ ਅਨਾਦ ਹੈ ਅਜੇ ਹੈ ਅਜਾਦ ਹੈ ਅਜਨਮ ਹੈ ਮਰਨ ਹੈ ਮੂਠ ਹੈ ਮਰਨ ਹੈ ਅਗੰਜ ਹੈ ਅਪੰਜ ਹੈ ਅਚੂਜ ਹੈ ਅਚੰਜ ਹੈ ਅਨੇਕ ਹੈ ਅਪੀਕ ਹੈ ਕੰਧ ਹੈ ਬਲ ਹੈ ਅਬੂਜ ਹੈ ਅਸੂਜ ਹੈ ਅਕਾਲ ਹੈ ਅਜਾਲ ਹੈ ਅਲਾ ਹੈ ਅਜਾ ਹੈ ਅਨੰਤ ਹੈ ਮਹੰਤ ਹੈ ਅਨੇਕ ਹੈ ਨਰਸਿੰਘ ਹੈ ਲੰਬ ਹੈ ਅਸੰਭ ਹੈ ਅਗਮ ਹੈ ਜਮ ਹੈ ਭੂਤ ਹੈ ਛੂਤ ਅਲੋਕ ਹੈ ਅਸ਼ੋਕ ਹੈ ਅਕਰਮ ਹੈ ਅਪਰਮ ਹੈ ਅਜੀਤ ਹੈ ਭੀਤ ਹੈ ਬਹਾ ਹੈ ਅਗਾ ਹੈ ਅਮਾਨ ਹੈ ਨਿਦਾਨ ਹੈ ਅਨੇਕ ਹੈ ਫਿਰ ਏਕ ਹੈ ਅਜਨ ਪ੍ਰਜਾ ਛੰਦ ਨਮੋ ਸਨਮਾਨੇ ਸਮਸਤੇ ਨਿਦਾਨੇ ਨਮੋ ਦੇਵ ਦੇਵੇ ਹਪੇਖੀ ਹਪੇਵੇ ਨਮੋ ਕਾਲ ਕਾਲੇ ਨਮੋ ਸਰਬ ਪਾਲੇ ਨਮੋ ਸਰਬ ਗਾਉਣੇ ਨਮੋ ਸਰਬ ਭਾਲੇ ਅਲੰਗੇ ਅਨਾਥੇ ਨਿਰਸੰਗੇ ਪਰਮਾਥੇ ਨਮੋ ਪਾਣ ਪਾਨੇ ਨਮੋ ਮਾਨ ਮਾਨੇ ਨਮੋ ਚੰਦਰ ਚੰਦਰੇ ਨਮੋ ਪਾਨ ਪਾਨੇ ਨਮੋ ਗੀਤ ਕੀਤੇ ਨਮੋ ਤਾਨ ਤਾਨੇ ਨਮੋ ਨਿਤ ਨਿਤੇ ਨਮੋ ਨਾਦ ਨਾਦੇ ਨਮੋ ਪਾਨ ਪਾਨੇ ਨਮੋ ਭਾਗ ਭਾਗੇ ਅਲੰਗੇ ਅਨਾਮੇ ਸਮਸਤੇ ਸਵਰੂਪੇ ਭੰਗੇ ਪਰਮਾਥੇ ਸਮਸਤੇ ਭਵਲੰਕੇ ਬਿਨਾ ਨੇ ਕਲੰਕੇ ਸਵਰੂਪੇ ਰਾਜ ਰਜੇਸ਼ਵਰਮ ਪਰਮ ਰੂਪੇ ਨਮੋ ਜੋਗ ਜੋਗੇ ਸਵਰਮ ਪਰਮ ਸਿੱਧੇ ਨਮੋ ਰਾਜ ਰਜੇਸ਼ਵਰਮ ਪਰਮ ਬਿਰਧੇ ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ ਕੀ ਪਰਮੇ ਅਪੋ
ਭੋਗੀ ਅਭੁਗਤੇ ਨਮੋ ਜੋ ਜੁਗੇਸ਼ਵਰਮ ਪਰਮ ਜੁਗਤੇ ਨਮੋ ਨਿਤ ਨਾਰਾਇਣੇ ਕਰੂਰ ਕਰਮੇ ਨਮੋ ਪ੍ਰੇਤ ਅਪ੍ਰੇਤ ਦੇਵੇ ਸੁਧਰਮੇ ਨਮੋ ਰੋਗ ਹਰਤਾ ਨਮੋ ਰਾਗ ਰੂਪੇ ਨਮੋ ਚਾਚਾ ਨਮੋ ਭੂਪੇ ਨਮੋ ਦਾਨ ਦਾਨੇ ਨਮੋ ਮਾਨ ਮਾਨੇ ਨਮੋ ਰੋਗ ਰੋਗੇ ਨਮੋ ਸੰਸ਼ਣ ਨਮੋ ਮੰਤ੍ਰ ਮੰਤ੍ਰੰ ਨਮੋ ਜੰਤਰ ਜੰਤਰੰ ਨਮੋ ਇਚੇ ਨਮੋ ਤੰਤਰ ਤੰਤਰ ਸਦਾ ਸੱਚ ਦਾ ਆਨੰਦ ਸਰਬੰਗ ਪ੍ਰਣਾਸੀ ਅਰੂਪੇ ਅਨੂਪੇ ਸਮਾ ਕਰਨੇ ਵਾਸੀ ਸਦਾ ਸਿੱਧ ਦਾ ਬੁੱਧ ਦਾ ਬ੍ਰਿਤ ਕਰਤਾ ਅਦੋ ਉਰਦੇ ਅਰਧੰ ਅਗੰ ਓ ਗਹਰਤਾ ਪਰੰਗ ਪਰਮ ਪਰਮੇਸ਼ਵਰੰ ਪਰੋਸ਼ ਪਾਲੰ ਸਦਾ ਸਰਬਦਾ ਸਿੱਧ ਦਾ ਤਾਦੇ ਹਰ ਅਜੇਦੀ ਅਭੇਦੀ ਅਨਾਮੰ ਅਕਾਮੰ ਸਮਸਤੋ ਪਰਾਜੀ ਸਮਸਤ ਧਾਮੰ ਤੇਰਾ ਜੋਰ ਚਾਚਰੇ ਛੰਦ ਜਲੇ ਹੈ ਥਲੇ ਹੈ ਅਭੀਤ ਹੈ ਅਭੇ ਹੈ ਪ੍ਰਭੂ ਹੈ ਜੋ ਹੈ ਦੇਸ ਹੈ ਭੇਸ ਹੈ ਜੰਗ ਪਰਿਆਦ ਛੰਦ ਅਗਾਦੇ ਅਬਾਦੇ ਅਨੰਦੇ ਸਰੂਪੇ ਨਮੋ ਸਰਵਮਾਨੇ ਸਮਸਤੀ ਨਿਧਾਨੇ ਨਮਸਤੁੰਗ ਨਰਨਾਥੇ ਨਮਸਤੁੰਗ ਪਰਮਾਥੇ ਨਮਸਤੁੰਗ ਗੰਗੇ ਨਮਸਤੁੰਗ ਨਮਸਤੁੰਗ ਅਕਾਲੇ ਨਮਸਤੁੰਗ ਅਪਾਲੇ ਨਮੋ ਸਰਵਦੇਸੇ ਨਮੋ ਸਰਵਪੇ ਨਮੋ ਰਾਜ ਰਾਜੇ ਨਮੋ ਸਾਜ ਸਾਜੇ ਨਮੋ ਸ਼ਾਹ ਸ਼ਾਹੇ ਨਮੋ ਮਾਹ ਮਾਹ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ ਨਮੋ ਰੁੱਖ ਰੁੱਖੇ ਨਮੋ ਸੁਖ ਸੁਖੇ ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਗੀਤ ਨਮੋ ਸਰਬ ਪ੍ਰੀਤ ਨਮੋ ਸਰਬ ਗਿਆਨ ਨਮੋ ਪਰਮਤਾਨ ਨਮੋ ਸਰਬ ਮੰਤ੍ਰ ਨਮੋ ਸਰਬ ਗਿਆਨ ਨਮੋ ਸਰਬ ਦ੍ਰਿਸੰਗ ਨਮੋ ਸਰਬ ਕ੍ਰਿਸੰਗ ਨਮੋ ਸਰਬ ਰੰਗੇ ਤਰਵੰਗੇ ਨਮੋ ਜੀਵ ਜੀਵੰ ਨਮੋ ਬੀਜ ਬੀਜੇ ਬੀਜੇ ਆਪਿਜੇ ਸਮਾਤਮ ਸਿਗੇ ਪਾਲੰਗ ਸਰੂਪੇ ਕੁਕਰਮੰਗ ਪ੍ਰਣਾਸੀ ਸਦਾ ਸਰਬ ਦਾ ਹਰੇ ਦਸਿਦੰ ਨਿਵਾਸੀ ਚਾਰ ਪੜ ਸ਼ਾਂਤਾ ਪ੍ਰਸਾਦ ਅੰਮ੍ਰਿਤ ਕਰਬੇ ਅੰਮ੍ਰਿਤ ਧਰਮੇ ਅਖਲ ਜੋਗੇ ਚਲ ਭੋਗੇ ਅਖਲ ਰਾਜੇ ਅਟਲ ਸਾਜੇ ਅਖਲ ਧਰਮ ਗੇ ਅਲ ਕਰਮ ਸਰਬੰਗ ਦਾਤਾ ਸਰਬੰਗ ਗਿਆਤਾ ਸਰਬੰਗ ਭਾਲੇ ਸਰਬੰਗ ਮਾਨੇ ਸਰਬੰਗ ਪ੍ਰਾਣ ਸਰਬੰਗ ਤ੍ਰਾਣ ਸਰਬੰਗ ਭੁਗਤਾ ਸਰਬੰਗ ਜੋਗਾ ਸਰਬੰਗ ਦੇਵੰ ਸਰਬੰਗ ਪੇਵੰ ਸਰਬੰਗ ਕਾਲੇ ਸਰਬੰਗ ਪਾਲੇ ਗੁਆਲ ਸ਼ਾਂਤਾ ਪ੍ਰਸਾਦ ਆਦ ਰੂਪਨ ਆਦ ਮੂਰਤਾ ਜੋਨ ਪੁਰਖਾ ਪਾਰ ਪਰਮਾ ਤਰਮਾਨ ਦੇਵ ਭੇਵਾ ਸਰਬ ਪਾਲ ਸਰਬ ਕਾਲਕ ਸਰਬ ਕੋ ਪੁਨ ਕਾਲ ਜਤ ਤਦ ਵਿਰਾਜੇ ਅਵਧੂਤ ਰੂਪ ਪ੍ਰਸਾਦ ਨਾਮ ਨਾ ਜਾਲ ਜਕ ਰੂਪ ਰੰਗ ਨ ਦੇਖ ਆਦ ਪੁਰਖ ਹਰ ਮੂਰਤ ਜੋਨੇ ਆਦ ਦੇ ਸੌਰ ਨ ਪੇ ਜਕ ਰੂਪ ਰੇਖ ਨ ਰਾਗ ਜਤ ਤਤ ਲਿਖਾ ਵਿਖਾਇ ਫੈਲੇ ਓਨ ਰਾਗ ਰਾਮ ਕਾਮ ਬਹਿਨ ਬੇਖਤਾ ਮੋਹ ਨ ਜਾਹੇ ਪਰਮਾਨ ਸਰਬ ਤਰਮਾਨ ਸਦੈ ਮਾਨ ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ ਖੇਲ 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 ਖੇਲਣੇ ਅੰਤ ਕੋ ਪ੍ਰੇਮ ਦੇਵ ਪੇਵਣਾ ਜਾਨ ਹੈ ਜੇ ਬੇਦੌਰ ਕਥੇਵ ਰੰਗ ਨ ਜਾਤ ਪਾਸੋ ਜਾਣੇ ਕੇ ਜੇ ਆਦ ਮਾਤ ਨ ਜਾਤ ਜਾਕਰ ਜਨਮ ਮਰਨ ਵਿਹੀਨ ਚੱਕਰ ਬੱਕਰ ਫਿਰੇ ਚੱਕਰ ਚੱਕ ਮਾਨ ਹੀ ਪੁਰਤੀਨ ਲੋਗ ਚੌਦਹ ਕੇ ਵਿਖੇ ਜਗ ਜਾਪ ਹੈ ਜਿਹ ਜਾਪ ਹਰ ਦੇਵਨ ਹਰ ਮੂਰਤ ਆਪੇ ਸਵੇ ਜੇ ਪਰਮ ਰੂਪ ਨੇਤ ਮੂਰਤ ਪੂਰਨ ਪੁਰਖ ਅਪਾਰ ਹਰ ਵਿਸਰਕੇ ਸਿਆਮ ਭਗਣ ਭੰਜਣ ਹਾਰ ਕਾਲਹੀਨ ਕਲਾ ਸੰਯੁਗਤ ਅਕਾਲ ਪੁਰਖ ਦੇਸ ਸਾਂ ਸੋ ਪਰਮ ਰਹਿਤ ਭੂਤ ਲਖ ਭੇਸ ਰਾਗ ਨ ਰੰਗ ਜਾ ਕੇ ਜਾਤ ਪਾਤ ਨ ਨਾਮ ਕਰਮ ਕੰਜੇ ਦੁਸ਼ਟ ਭੰਜਨ ਮੁਗ ਦਾਇਕ ਆਪ ਰੂਪ ਮੀਕ ਅਨੁਸਤਦ ਏਕ ਪੁਰਖ ਅਵਦੂਤ ਕਰਮ ਕੰਜੇ ਸਰ ਭੰਜਨ ਆਦ ਰੂਪ ਸੋ ਅੰਗਹੀਨ ਅਪੰਗਨ ਆਤਮ ਏਕ ਪੁਰਖ ਅਪਾਰ ਸਰਬ ਲਾਇਕ ਸਰਬ ਘਾਇ ਸਰਬ ਕੋ ਪਰਪਾਰ ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਕ ਸਰਕਾਰ ਨਾ ਜਾਣੀ ਜੇ ਰੂਪ ਰੰਗਾਰੇ ਪਰਮ ਵੇਦ ਪੁਰਾਣ ਜਾ ਕੇ ਨੇਤ ਭਾਖ ਨਿਤ ਸਿਮਰ ਪੁਰਾਣ ਚਾਤੁਰ ਨਾ ਆਵੀ ਵਚਿਤ ਮਦ ਭਾਰ ਸ਼ੰਤ ਪ੍ਰਸਾਦ ਗੁਣ ਗਨ ਉਦਾਰ ਮਹਿਮਾ ਪਾਰ ਸੁਨੇ ਪਾਂਗੇ ਉਪਮਾ ਅਨੰਦ ਅਨੁਭਵ ਪ੍ਰਕਾਸ਼ ਨਿਸਨ ਅਨਾਸ ਆਜਨ ਬਾਹੁ ਚਾਹਨ ਚਾ ਆਜਨ ਰਾਜ ਪਾਨ ਆਨ ਪਾਨ ਕੇ ਵਾਨ ਦੇਵ ਉਪਮਾ ਮਹਾਨ ਇੰਦਰ ਬਾਲਾਨ ਬਾਲ ਕਾਣ ਰੰਕਾਲਾਨ ਕਾਲ ਭੂਤ ਅੰਗਾ ਬਾ ਪੰਗ ਰਾਜ ਮੇਜ ਉਪਾਹਰ ਗੁਣ ਗਨ ਹੁੰਦਾ ਗੁਣ ਗਨ ਪ੍ਰਣਾਮ ਨਿਰਪੈ ਨਿਕਾਮ ਅਜ ਪ੍ਰਚੰਡ ਮਿਤ ਕਦ ਅਖੰਡ ਆਲਿਸਿਆ ਕਰਮਾ ਦ੍ਰਿਸਿਆ ਧਰਮ ਸਰਬਾ ਬਰਨਾਟੇ ਅਨੰਨ ਬਾਟੇ ਚਾਚਰੇ ਸ਼ੰਤਾ ਪ੍ਰਸਾਦ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੇ ਕਰੀਏ ਨੰਨਾ ਮੈਂ ਕੰਮ ਉਜੰਗ ਪ੍ਰਿਆਤ ਛੰਦ ਚਤਰ ਚਕਰ ਕਰਤਾ ਚਤਰ ਚਕਰ ਹਰਤਾ ਚਤਰ ਚਕਰ ਦਾਨੇ ਚਤਰ ਚਕਰ ਜਾਨੇ ਚਤਰ ਚਕਰ ਵਰਤੇ ਚਤਰ ਚਕਰ ਪਰਤੇ ਚਤਰ ਚਕਰ ਪਾਲੇ ਚਤਰ ਚਕਰ ਕਾਲੇ ਚਤਰ ਚਕਰ ਪਾਸੇ ਚਤਰ ਚਕਰ ਵਾਸੇ ਚਤਰ ਚਕਰ ਮਾਨੇ ਚਤਰ ਚਕਰ ਦਾਨੇ ਚਾਚਰੀ ਛੰਦ ਨਾ ਛਤਰ ਹੈ ਨਾ ਮਿੱਤਰ ਹੈ ਨਾ ਪਰਮ ਨਾ ਪਿੱਤਰ ਹੈ ਪਰਮ ਨਾ ਕਾਹੇ ਹਜਣ ਆਜਾ ਚਿੱਤਰ ਹੈ ਨਾ ਮਿੱਤਰ ਹੈ ਪਰੇ ਹੈ ਪਵਿੱਤਰ ਹੈ ਸ਼ਾਂਤਾ ਪ੍ਰਸਾਦ ਕਥਤੇ ਕੇ ਆ ਛਿਜ ਦੇਸੈ ਕੇ ਆ ਬੀਜ ਪੇਸੈ ਕਿਆ ਗੰਜ ਕਰਮੇ ਕਿਆ ਪੰਜ ਭਰਮੇ ਕਿਆ ਬੀਜ ਲੋਕੈ ਕਿਆ ਦਿੱਤ ਸੋਕੈ ਕਿਆ ਬਦੂਤ ਵਰਨੇ ਕੇ ਬਭੂਤ ਕਰਨੇ ਰਾਜੰਗ ਪ੍ਰਭਾ ਹੈ ਕੇ ਧਰਮੰਗ ਤੁਜਾ ਹੈ ਕਿਆ ਚੁੱਕ ਵਰਨੇ ਕੇ ਸਰਵਾ ਵਰਨੇ ਜਗਤਾਂ ਕਰਤੇ ਹੈ ਕੇ ਸ਼ਤਰੰਗ
ਸਤਰੀ ਹੈ। ਬ੍ਰਹਮ ਸਰੂਪੇ ਕੇ ਅਨੁਭਵ ਕੇ ਆਦਾ ਦੇਵ ਹੈ ਕੇ ਆਪ ਅਭੇਵ ਹੈ। ਕਿਰਮ ਬਹਿਨੇ ਕੇ ਅਧੀਨ ਜ਼ਾਕਰ ਰਹੀ ਮੇਰੇ ਹੱਕ ਹੈ। ਪਾਕ ਬੇ ਐਵੇਂ ਕੇ ਜੈ ਬਲ ਗੈ ਬਲ ਅਫਲ ਗੁਨਾਹ ਕੇ ਸ਼ਾਹਨ ਸ਼ਾਹ ਹੈ। ਪਾਨ ਕੁਨਿੰਦੇ ਕੇ ਰੋਜੀ ਦਹ ਰਾਜ ਕਰਹੀਮ ਹੈ ਕੇ ਕਰਮੰ ਕਰੀਮ ਹੈ। ਸਰਬੰ ਕਰੀ ਹੈ ਕੇ ਸਰਬੰ ਗਲੀ ਹੈ। ਸਰਬੱਤਰ ਮਾਨੇ ਕੇ ਸਰਬੱਤਰ ਦਾਨੇ ਹੈ। ਸਰਬੱਤਰ ਗਾਉਣੇ ਕੇ ਸਰਬੱਤਰ ਭਾਉਣੇ ਕੇ ਸਰਬੱਤਰ ਦੇਸ ਹੈ ਕੇ ਸਰਬੱਤਰ ਭੇਸ ਹੈ। ਸਰਬੱਤਰ ਰਾਜੇ ਕੇ ਸਰਬੱਤਰ ਸਾਜੇ ਕੇ ਸਰਬੱਤਰ ਦੀਨ ਹੈ ਕੇ ਸਰਬੱਤਰ ਲੀਨ ਹੈ। ਕੇ ਸਰਬੱਤਰ ਜਾਹੋ ਕੇ ਸਰਬੱਤਰ ਭਾਉ ਕੇ ਸਰਬੱਤਰ ਦੇਸ ਹੈ ਕੇ ਸਰਬੱਤਰ ਭੇਸ ਹੈ। ਕੇ ਸਰਬੱਤਰ ਕਾਲੇ ਕੇ ਸਰਬੱਤਰ ਪਾਲ ਕੇ ਸਰਬੱਤਰ ਹੰਤਾ ਕੇ ਸਰਬੱਤਰ ਗੰਤਾ ਕੇ ਸਰਬੱਤਰ ਭੇਖੀ ਕੇ ਸਰਬੱਤਰ ਭੇਖੀ ਕੇ ਸਰਬੱਤਰ ਕਾਜ ਹੈ ਕੇ ਸਰਬੱਤਰ ਰਾਜ ਹੈ। ਕੇ ਸਰਬੱਤਰ ਸੋਖੇ ਕੇ ਸਰਬੱਤਰ ਕੇ ਸਰਬੱਤਰ ਤਰਾਣ ਹੈ ਕੇ ਸਰਬੱਤਰ ਪ੍ਰਾਣ ਹੈ। ਕੇ ਸਰਬੱਤਰ ਦੇਸੇ ਕੇ ਸਰਬੱਤਰ ਕੇ ਸਰਬੱਤਰ ਮਾਨੇ ਸਦੈਵੰਗ ਪ੍ਰਧਾਨੇ ਹੈ। ਸਰਬੱਤਰ ਜਾਪੇ ਹੈ ਕੇ ਸਰਬੱਤਰ ਥਾਪੇ ਹੈ। ਸਰਬੱਤਰ ਭਾਨ ਹੈ ਕੇ ਸਰਬੱਤਰ ਮਨ ਹੈ। ਸਰਬੱਤਰ ਇੰਦਰੇ ਕੇ ਸਰਬੱਤਰ ਸਰਬੰ ਕਰੀ ਮੈਂ ਕੇ ਪਰਮ ਪਹੀ ਮੈਂ ਆਕਲ ਅਲਾਮੇ ਕੇ ਸਾਹਿ ਕਲਾਮੇ ਹੁਸਤਲ ਵਜੂ ਹੈ ਤਮਾਮਲ ਰੁਜੂ ਹੈ। ਅਮੀ ਚਲ ਚਲ ਹਮੇ ਚਲੀ ਕਤਮ ਗਨੀ ਮੁਲ ਸਿਕਸਤ ਹੈ ਗਰੀਬੁਰ ਪਰਸਤ ਹੈ। ਮਲਿੰਦਲ ਮਕਾਨੇ ਜਮੀਨ ਜਮਾਨੇ ਜੋ ਜਮਾਮੇ ਰਜੋਲ ਨਿਦਾਨ ਹੈ। ਹਰੀ ਫਲ ਜੀ ਮੇਰੇ ਜਹਾ ਇੱਕ ਜਪੀਨ ਹੈ। ਕੁਲ ਤਰੰਗ ਹੈ ਅਪੇਦ ਹੈ ਅਪੰਗ ਹੈ। ਅਜੀ ਜੁਲ ਨਵਾਜੇ ਗਨੀ ਮੁਲ ਖਰਾਜ ਹੈ। ਸਰੂਪ ਹੈ ਤ੍ਰਮੁਕਤ ਬਿਪੂਤ ਹੈ। ਪ੍ਰਮੁਕਤ ਪ੍ਰਵਾਹ ਹੈ ਸੁਜੁਗਤ ਸੁਦਾ ਸਰੰਗ ਸਰੂਪ ਹੈ ਅਪੇਦੀ ਅਨੂਪ ਹੈ। ਰਾਜ ਹੈ ਸਦਾ ਸਰਬ ਸਾਜ ਹੈ। ਕੁਲ ਸਲਾਮ ਹੈ ਸਦੈਵ ਲਕਾਮ ਹੈ। ਰਾਜ ਸਰੂਪ ਹੈ ਅਗਾਧ ਹੈ ਅਨੂਪ ਹੈ। ਅਗਾਧ ਰੂਪੇ ਅਨਾਦ ਸਰੂਪੇ ਅਨੰਗੀ ਅਨਾਮੇ ਤ੍ਰਿਵੰਗੀ ਤ੍ਰਕਾਮੇ ਤ੍ਰਿਵੰਗੰਤਰ ਬਾਦੇ ਅਗੰਜੇ ਅਗਾਦੇ ਸਭ ਭਾਗੇ ਸਦਰਬ ਅਨਰਾਗੇ ਰੂਪ ਸਰੂਪ ਹੈ ਅਸ਼ਜ ਹੈ ਅਸ਼ੂਤ ਹੈ। ਨਰਕਮ ਪ੍ਰਨਾਸ ਹੈ ਪ੍ਰਿਥਵੀ ਪ੍ਰਭਾਸ ਹੈ। ਰੁਕਤ ਪ੍ਰਭਾ ਹੈ ਸਦੈਵੰ ਸਦਾ ਹੈ। ਵਿਭੁਕਤ ਸਰੂਪ ਹੈ ਪ੍ਰਜੁਗਤ ਅਨੂਪ ਹੈ। ਰੁਕਤ ਸਦਾ ਹੈ ਵਿਭੁਗਤ ਪ੍ਰਭਾ ਹੈ। ਅਨਉਕਤ ਸਰੂਪ ਹੈ ਪ੍ਰਜੁਗਤ ਅਨੂਪ ਹੈ। ਚਾਚਰੇ ਸ਼ੰਦ ਅਪੰਗ ਹੈ ਅਨੰਗ ਹੈ ਅਪੇਖ ਹੈ ਅਲੇਖ ਹੈ। ਕਰਮ ਹੈ ਨਾਜ ਹੈ ਜੁਗਾਦ ਹੈ। ਅਜੈ ਹੈ ਅਭੈ ਹੈ ਅਪੂਤ ਹੈ ਅਦੂਤ ਹੈ। ਅਨਾਸ ਹੈ ਦਾਸ ਹੈ ਤੰਦ ਹੈ ਮੰਦ ਹੈ। ਅਨੰਤ ਹੈ ਪ੍ਰਗਟ ਹੈ ਅਨਾਸ ਹੈ ਪ੍ਰਕਾਸ਼ ਹੈ। ਕਿੰਤ ਹੈ ਸੁਨਿੰਤ ਹੈ ਅਲੇਖ ਹੈ ਅਲੇਖ ਹੈ। ਅਲੇਖ ਹੈ ਅਪੇਖ ਹੈ ਅਟਾਹ ਹੈ ਅਗਾਹ ਹੈ। ਅਸੰਭ ਹੈ ਅਗੰਭ ਹੈ ਅਨੀਲ ਹੈ ਅਨਾਦ ਹੈ। ਅਨਿਤ ਹੈ ਸੁਨਿਤ ਹੈ ਅਜਾਤ ਹੈ ਅਜਾਦ ਹੈ। ਚਰਪਣ ਚੰਤ ਪ੍ਰਸਾਦ ਸਰਬੰਗ ਹੰਤਾ ਸਰਬੰਗ ਗੰਤਾ ਸਰਬੰਗ ਖਿਆਤਾ ਸਰਬੰਗ ਗਿਆਤਾ ਸਰਬੰਗ ਹਰਤਾ ਸਰਬੰਗ ਕਰਤਾ ਸਰਬੰਗ ਪ੍ਰਾਣੰਗ ਸਰਬੰਗ ਤ੍ਰਾਣੰਗ ਸਰਬੰਗ ਕਰਮੰਗ ਸਰਬੰਗ ਧਰਮੰਗ ਸਰਬੰਗ ਜੁਗਤਾ ਸਰਬੰਗ ਪ੍ਰਸਾਵਲ ਸ਼ੰਤ ਪ੍ਰਸਾਦ ਨਮੋ ਨਰਕਨਾਸੇ ਸਦੈਵੰਗ ਪ੍ਰਕਾਸੇ ਅਨੰਗਨ ਸਰੂਪੇ ਅਪੰਗਨ ਵਿਭੂ ਪਰਮਾਤਮ ਪਰਮਾਥੇ ਸਦਾ ਸਰਬ ਸਾਥੇ ਅਗਾਧ ਸਰੂਪੇ ਨਿਰਬਾਧ ਵਿਭੂ ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ ਤ੍ਰਿਭੰਗੀ ਸਰੂਪੇ ਸਰਬੰਗੀ ਅਨੁਪੇ ਨ ਪੁੱਤਰ ਨ ਪੁੱਤਰ ਨ ਛਤਰ ਨ ਮਿੱਤਰ ਆਤੇ ਨ ਮਾਤੇ ਨ ਜਾਤੇ ਨ ਪਾਤੇ ਸਾਗੰ ਸਰੀ ਕਹੇ ਅਮਿਤੋ ਅਮੀਕ ਹੈ ਸਵੈਭੰਗ ਪ੍ਰਵਾਹ ਹੈ ਅਜੇ ਹੈ ਅਜਾ ਹੈ ਭਗਵਤੀ ਸ਼ੰਤ ਪ੍ਰਸਾਦ ਕੇ ਜਹਰ ਜਹੂਰ ਹੈ ਕੇ ਹਾਜ਼ਰ ਹਜ਼ੂਰ ਹੈ ਅਮੇ ਸੁਲਸਲਾ ਮੈਂ ਸਮਤਰ ਕੇ ਰਹਾ ਸਾਹਿਬ ਦਿਮਾਗ ਹੈ ਕੇ ਹੋਸਟਲ ਚ ਰਾਗ ਹੈ ਕਾਮਲ ਕਰੀ ਮੈਂ ਕੇ ਰਾਜ ਕਰਹੀ ਮੈਂ ਰੋਜੀ ਦੇ ਆਂਦ ਹੈ ਕੇ ਰਾਜ ਕਰ ਹਿੰਦ ਹੈ ਕਰੀ ਮਨ ਕਮਾਲ ਹੈ ਕੇ ਉਸ ਨੂੰ ਜਮਾਲ ਹੈ ਨੀ ਮੁਲਕ ਰਾਜ ਹੈ ਗਰੀਬੁਲ ਨਿਵਾਜ ਹੈ ਹਰੀ ਪਲ ਚੁਕਨ ਹੈ ਹਰਾ ਸੁਲਪ ਕਨ ਕਲੰਕੰ ਪ੍ਰਨਾਸ ਹੈ ਸਮਸਤੁਲ ਨਿਵਾਸ ਹੈ ਸੰਜਲ ਗੁਣੀ ਮੈਂ ਰਜਾਇ ਕਰਹੀ ਮੈਂ ਸੁਲ ਜ਼ੁਬਾ ਹੈ ਕੇ ਸਾਹਿਬ ਕਿਰਾ ਹੈ ਨਰਕੰ ਪ੍ਰਨਾਸ ਹੈ ਮੇਹੇ ਸੁਲ ਨਿਵਾਸ ਹੈ ਸਰਬੁਲ ਗਵਨ ਹੈ ਹਮੇ ਸੁਲ ਰਵਨ ਹੈ ਮਹਾਮੁਲ ਕਵੀ ਜੈ ਸਮਸਤੁਲ ਆਦੀ ਪਰਮ ਪਰਮ ਈਸ ਹੈ ਸਮਸਤੁਲ ਆਦੀਸ ਹੈ ਸੰਤ ਪ੍ਰਸਾਦ ਮਨ ਮਨ ਪ੍ਰਣਾਮ ਗੁਣਗਨ ਮੁਦਾਮ ਪ੍ਰਣਾਮ ਮਨ ਮਨ ਸਲਾਮ ਅਣ ਪਵਨਾਸ ਮਨ ਮਨ ਪ੍ਰਣਾਮ ਚਿਤ ਚਰ ਨਾਮ ਚੰਜਗਾ ਤੰਦਰੰਜ ਬਾਤ ਅੰਡ ਭੰਡਾਰੇ ਅੰਡ ਧਰਮਾ
ਠੀਠ ਕਰਮ ਅਣ ਬ੍ਰਹਨੰਤ ਦਾਤਾ ਮਹੰਤ ਹਰ ਬੋਲ ਮਨਾ ਸ਼ੰਤ ਪ੍ਰਸਾਦ ਕਰੁਣਾਲੈ ਹੈ ਕਾਲੈ ਹੈ ਕਲ ਖੰਡਣ ਹੈ ਮੈਂ ਮੰਡਣ ਹੈ ਸੁਰ ਹੈ ਪਰਮੇਸ਼ੁਰ ਹੈ ਕਲ ਕਾਰਨ ਹੈ ਸਰਵਾਰ ਜਗ ਕੇ ਤਰਨ ਹੈ ਜਗ ਕੇ ਕਰਨ ਹੈ ਮਨ ਮਾਨਿਆ ਹੈ ਜਗ ਜਾਣੇ ਹੈ ਸਰਵੰਬਰ ਹੈ ਸਰਵੰਕਾਰ ਹੈ ਹਰ ਪਾਸੇ ਹੈ ਸਰਵਨਾਸ਼ ਹੈ ਸਰਵਾਕਾਰ ਹੈ ਬਿਸੰਪਰ ਹੈ ਸਰਵੇਸ਼ਵਰ ਹੈ ਜਗਤੇਸ਼ਵਰ ਹੈ ਮੰਡਸ ਹੈ ਖਲ ਖੰਡਸ ਹੈ ਪਾਸੇ ਪਰ ਹੈ ਕਰੁਣਾ ਕਰ ਜਪਾ ਜਪੈ ਥਪਾ ਥਪ ਹੈ ਕਿਰਤਾ ਕਿਰਤੈ ਮਿਰਤਾ ਅਮ੍ਰਿਤਾ ਮਿਰਤਾ ਹੈ ਕਰੁਣਾ ਕਰਤ ਹੈ ਕਿਰਤਾ ਕਿਰਤੈ ਧਰਨੀ ਅਮਰਤੇਸ਼ਵਰ ਹੈ ਪਰਮੇਸ਼ਵਰ ਹੈ ਕਿਰਤਾ ਕਿਰਤੈ ਮਿਰਤਾ ਅਜਵਾ ਕਰਤ ਹੈ ਅਮ੍ਰਿਤਾ ਮਿਰਤ ਹੈ ਨਾਇਕ ਹੈ ਕਲਕਾਹਿਕ ਹੈ ਸੰਪਰ ਹੈ ਕਰੁਣਾਲੈ ਹੈ ਨਾਇਕ ਹੈ ਸਰਪਾਇਕ ਅਪੰਜਨ ਹੈ ਅਰਗੰਜਨ ਹੈ ਤਪਨ ਹੈ ਜਵ ਜਪਨ ਹੈ ਕਰਤ ਹੈ ਸਰਵਾਕ੍ਰਿਤ ਹੈ ਕਰ ਹੈ ਹਰਤਾ ਹਰ ਹੈ ਪਰਮਾਤਮ ਹੈ ਸਰਵਾਤਮ ਹੈ ਆਤਮ ਬਸ ਹੈ ਜਸ ਕੇ ਜਸ ਹੈ ਜੰਗ ਪ੍ਰਿਆਤ ਛੰਦ ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ ਨਮੋ ਰਾਜ ਰਾਜੇ ਨਮੋ ਇੰਦਰ ਇੰਦਰੇ ਨਮੋ ਅੰਧਕਾਰੇ ਨਮੋ ਤੇਜ ਤੇਜੇ ਨਮੋ ਬਿਰਧ ਬਿਰਧੇ ਨਮੋ ਬੀਜ ਬੀਜੇ ਨਮੋ ਰਾਜ ਸਿੰਘ ਤਾਮ ਸਿੰਘ ਸ਼ਾਂਤ ਰੂਪੇ ਨਮੋ ਪਰਮ ਤਤੰਗ ਤਤੰਗ ਸਵਰੂਪੇ ਜੋਗ ਜੋਗੇ ਨਮੋ ਗਿਆਨ ਗਿਆਨੇ ਨਮੋ ਮੰਤਰ ਮੰਤਰੇ ਨਮੋ ਧਿਆਨ ਨਮੋ ਯੁੱਧ ਯੁੱਧੇ ਨਮੋ ਗਿਆਨ ਗਿਆਨੇ ਨਮੋ ਭੋਜ ਭੋਜੇ ਨਮੋ ਪਾਨ ਪਾਨੇ ਨਮੋ ਕਲੈ ਕਰਤਾ ਨਮੋ ਸ਼ਾਂਤ ਰੂਪੇ ਨਮੋ ਇੰਦਰ ਇੰਦਰੇ ਆਡਾਦੰ ਮੇਭੂ ਅਲੰਕਾਰ ਰੂਪੇ ਅਲੰਕਾਰ ਅਲੰਕੇ ਨਮੋ ਆਸੇ ਆਸੇ ਨਮੋ ਬੰਕ ਬੰਕੇ ਅਪੰਗਿਸ ਰੂਪੇ ਅਨੰਗੀ ਅਨਾਮੇ ਅਪੰਗੀ ਤ੍ਰਿਕਾਲੇ ਹਨੰਗੀ ਅਕਾਮੇ ਏਕ ਸ਼੍ਰੀ ਛੰਦ ਅਜੈ ਅਲੈ ਅਭੈ ਅਭੈ ਅਭੁ ਅਜੂ ਅਨਾਸ ਕਾਸ ਅਗਾਂਜਾ ਪੰਜ ਲੱਖ ਪੱਖ ਕਾਲ ਦਿਆ ਨੇ ਲੇਖ ਪੀ ਅਨਾਮ ਕਾਮ ਗਹ ਅਟਹ ਨਾਤੇ ਪਰਮਾਤੇ ਅਜੁਨੀ ਅਮੋ ਨਾਰਾਗੇ ਨਾਰੰਗੇ ਨਾ ਰੂਪੇ ਨਾ ਰੇਖੇ ਪਰਮੰਗਾ ਪਰਮੰਗਾ ਗੰਜੇ ਰੇਖੇ ਜੰਗ ਪ੍ਰਿਆਤ ਛੰਦ ਨਮਸਤੁਲ ਪਰਨਾਮੇ ਸਮਸਤੁਲ ਪਰਨਾਸੇ ਅਨਾਮੇ ਸਮਸਤੁਲ ਨਿਵਾਸੇ ਮੇਰ ਕਾਮੰਗ ਬੇਭੂਤੇ ਸਮਸਤੁਲ ਸਰੂਪੇ ਪਰਮ ਪਰਨਾਸੀ ਸੋਧਰਮ ਬੇਭੂਤੇ ਸਦਾ ਸਚਿਦਾਨੰਦ ਸ਼ਤਰੰਗ ਪਰਨਾਸੀ ਨਿਮਲ ਕੋ ਨਿੰਦਾ ਸਮਸਤੁਲ ਨਿਵਾਸੇ ਜਾਏ ਭੂਤੇ ਗਜਾਏ ਬਗਨੀਮੇ ਕਰੀਂ ਕਰ ਹਿਮਲ ਰਹੀਮੇ ਚੱਕਰਵਰਤੀ ਚਤਰ ਚੱਕਰ ਭੁਗਤੇ ਸਮੰਗ ਸਰਵਦਾ ਸਰਵ ਜੁਗਤੇ ਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ ਰਾਯੰਗ ਸੰਗੇ ਅਪੰਗਨ ਬੇਭੂਤੇ ਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ ਸਦਾਯੰਗ ਸੰਗੇ ਅਪੰਗਨ ਬੇਭੂਤੇ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਅਪ੍ਰਸਾਦ ਸੋਈ ਪਾਤਸ਼ਾਹੀ ਦਸਮੇ ਸਰਾਵਕ ਸੁਧ ਸਮੋਹ ਸਿਧਾਨ ਕੇ ਦੇਖ ਭਿਰਿਓ ਕਰ ਯੋਗ ਜਤੀ ਕੇ ਹੋਰ ਸੁਰਾਦਨ ਸੋਧ ਸੁਧਾਰਕ ਸੰਸਮੋਹ ਅਨੇਕ ਮਤੀ ਸਾਰੇ ਦੇਸ਼ ਕੋ ਦੇਖ ਰਹੇ ਹੋ ਮਤ ਕਉ ਨਾ ਦੇਖੇ ਪ੍ਰਾਣਪਤੀ ਕੇ ਭਗਵਾਨ ਕਿਰਪਾ ਹੈ ਕਿਰਪਾ ਹੋ ਕੇ ਏਕ ਰਤੀ ਬਿਨ ਏਕ ਰਤੀ ਕੇ ਮਾਤੇ ਮਤੰਗ ਜਰੇ ਜਰ ਸੰਗ ਅਨੂਪ ਤੰਗ ਸੁਰੰਗ ਸਵਾਰੇ ਹੋਰ ਕੁਰੰਗ ਕੋ ਰੰਗ ਕੇ ਕੂਦ ਪਾਉਣ ਕੇ ਕੌਣ ਕੋ ਜਾਤ ਨਵਾਰੇ ਬੁਜਾਨ ਕੇ ਪੂਵਲੀ ਬਿਦ ਨਿਆਵਰ ਸੀਸ ਨਾ ਜਾਤ ਵਿਚਾਰੇ ਏਕੇ ਭੈ ਤੁਕਾਂ ਭੈ ਭੂਖ ਕੇ ਅੰਤ ਕੋ ਨੰਗੇ ਪਾਏ ਪਧਾਰੇ ਜੇਦ ਫਿਰੇ ਸਭ ਦੇ ਸੁਦਸਾਨ ਕੋ ਬਾਜ ਟੋਲ ਮਰਦੰਗ ਨਗਾਰੇ ਪੰਡਿਤ ਕੂਟ ਖਜਾਨ ਕੇ ਸੁੰਦਰ ਹਿੰਸਤ ਹੈ ਹੈ ਰਾਜ ਹਜ਼ਾਰੇ ਭੂਤ ਭਵਿੱਖ ਪਵਾਨ ਕੇ ਪੂਪਤ ਕੌਣ ਗਣੇ ਨਹੀਂ ਜਾਤ ਵਿਚਾਰੇ ਕਿਰਪਾ ਕਿਰਪਾ ਭਗਵਾਨ ਭਜੇ ਬਿਨੇ ਅੰਤ ਕੋ ਅੰਤ ਕੇ ਧਾਮ ਸੁਧਾਰੇ ਸਨਾਨ ਦਇਆ ਦਮਦਾਨ ਸੋ ਸੰਜਮ ਨੇਮ ਅਨੇਕ ਬਸੇਖ ਹੈ ਏਕ ਪ੍ਰਾਣ ਕਟੇਵ ਕੁਰਾਨ ਜਮੀਨ ਜਮਾਨ ਸਭਾਨ ਕੇ ਪੇਖ ਹੈ ਪਵਨਾ ਹਾਰ ਜਤੀ ਜਾ ਤਾਰ ਸਵੇ ਸੋ ਵਿਚਾਰ ਹਜ਼ਾਰ ਕ ਦੇਖ ਹੈ ਕਿਰਪਾ ਭਗਵਾਨ ਭਜੇ ਬਿਨ ਭੂਪਤ ਏਕ ਰਤੀ ਬਿਨ ਏਕ ਨ ਲੇਖ ਹੈ ਸੋ ਸੁਪਾ ਦੁਰੰਦ ਬਾਹ ਸੋ ਸਾਸਨਾ ਦੁਰਜਾਨ ਦਲੈਂਗੇ ਏਕ ਮਾਨ ਪਰ ਹੈ ਮਨ ਮੈਂ ਕਰ ਪਰ ਬੁੱਧ ਪੰਖ ਹਲੇ ਨਾ ਹਲੇਂਗੇ ਰੀ ਮਰੋਰ ਮਵਾਸਨ ਮਾਤਿਮ ਤੰਗਨ ਮਾਨ ਮਲੈਂਗੇ ਕਿਰਪਾ ਕਿਰਪਾ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚੜੇ ਵੀਰ ਅਪਾਰ ਵੱਡੇ ਬਰਿਆਰ ਵਿਚਾਰ ਹੈ ਸਾਰ ਕੀ ਧਾਰ ਪਛਈਆ ਹੋ ਤਰੇਸ ਮਲਿੰਦ ਮਵਾਸਨ ਮਾਰੇ ਗ੍ਰਹਣ ਕੇ ਮਾਨ ਮਲਈਆ ਗ੍ਰਹਣ ਕੇ ਤੋੜ ਨਾ ਹਰ ਸੋ ਬਾਤ ਨਹੀਂ ਜਗ ਚਾਰ ਲਵਈਆ ਸਾਹਿਬ ਸ੍ਰੀ ਸਭ ਕੋ ਸਰਨਾਇਕ ਜਾਚ ਕਨੇ ਸੋ ਇੱਕ ਦਵਈਆ ਦੇਵ ਨਿੰਦ ਸਾਜਰ ਭੂਤ ਭਵਿੱਖ ਭਵਾਨ ਜਪੈਂਗੇ ਦੇਵ ਜਿਤੇ ਜਨ ਮੈਂ ਤਨ ਮੈਂ ਪਲ ਹੀ ਪਲ ਮੈਂ ਸਭ ਸਾਹਿਬ ਸਭ ਹੈ ਪ੍ਰਤਾਪਨ ਬਾੜ ਜੈ ਤੁਨ ਪਾਪਨ ਕੇ ਬੋ ਪੂੰਜ ਖਪੈਂਗੇ ਆਸਮ ਉਪਰ ਸੰਨ ਫਿਰੇ ਜਗ ਛਤਰ ਸਭੇ ਅਵਲੋਕ ਜਪੇਂਗੇ ਮਾਨਵ ਇੰਦਰ ਗਜਿੰਦਰ ਨਰਾਤ ਪਜੋਂਦਰ ਲੋਕ ਕੋ ਰਾਜ ਕਰੇਂਗੇ ਨਾਨਕ ਗਜਾਦ ਕਰਾਨ ਨੇਕ ਸਵੰਬਰ ਸਾਜ ਵਰੇ ਮਹੇਸ਼ਰ ਬੇਸਨ ਸਚੀ ਪਦ ਅੰਤ ਫਸੇ ਜਮ
फांस परेंगे ये नर श्री पद के परस है भगते नर वेर न दे तरेंगे जदो लोचन मूंद के बैठ रहे हो भगत ध्यान लगायो वास प्रियो ने सास मंगरन लोह गयो परलोह गवायो वास कियो बखियान सो बैठ के ऐसे ही ऐसे सो वैस बितायो साज कहो सुन ले सबे जन प्रेम कियो तिन्ह ही प्रपायो मुले पाहन पूज तरियो सिर काहू ले लिंग करे लटकायो हम लखे और बाकी दिशा में कहो पिशा को शीश नवायो भगवान को पूजत है बस को मेरे तान को पूजन तायो उर क्रिया उर्जे हो सब ही जग श्री भगवान को भेद न पायो ओ बतान को पूजत है पस को मेरे तान को पूजन तायो उर क्रिया उर यो सब ही जग श्री भगवान को भेद न पायो ओंकार श्री वाहे गुरु जी की फतेह पातशाही दसवें कभ्यो बाज बेनती चौपाई हमरी करो हृदय रसा पूर्ण होए चित की चरण मन रहे हमारा अपना ज्ञान करो हमारे दुष्ट वह तुम काब हो बस है मोरो परवार कर दे करिए होए हमारी आसा और भजन की रहे पे मैं छाड़ कोई अवर न ते आऊं जो वर चाहो तुम के हमारे तारी है आप हाथ दे मुझे उबरी है सदा हमारे पच्छा राखले हो मोहे राखन हारे बन दुष्टन के हंता काल पाए ब्रह्मा बबतरा काल पाए शिव जुआ काल पाए कर विष्ण प्रकाशा काल का किया तमाचा जवन काल जोगी शिव की ओ देव रहा ब्रह्मा ज्योति काल सब लोग सवार नमस्कार है ताए हमारा काल सब जगत बनायो देव दैन दक्षिणे बुझा आदंते के अवतार कोई गुरु समझे हमारा नमस्कार तिसे को हमारी सगल प्रजा हज ने हल सवारी तिलकन को सब गुण सुख दियो छत्रन को पल मोहबल की ओ कट के अंतर की जानत अरे बुरे की पीर पिछान मिट्टी ते कुंचा रसतुला तब पर कृपा दिल कर पुरला दुख पाए ते दुखी सुख पाए साधन के सुख एक एक की पीर पहचान कट के पट पट के जाने कर्क करा कर तारा प्रजा तब देह पार जब आक्रख कर तो कबू तो मैं मंत्र दे तर सब ये ते बदन सृष्ट सब तार है अब अपने बूझ चार सब ही ते रहत निरालम अंत भेद भेद अरियालम निरंकार निर्विकार निर्लंब हर अनिल नाद संभव आका मूढ़ उचार दपेता कर भेदा को कर पान अनुमानत मूढ़ कर भेद न जान महादेव को कह सदा ने आप अपने बुद्ध है जेती पेन पेन तो लखा न जाए पसारा सजा प्रथम संसार रूप अनुप स्वरूप अंडज जेरज सेत जकीनी कुछ कान बहुर बोल राजा हवे बैठा चमन पै शंकर कह सारे सृष्ट दिखाए अचंपव आज गहर स्वरूप से वर्षा मेरे तुम करो सिख अभार सिख संगर हो ते उठवत उत्पाता पकड़ मन हित करो रण का ये अस्तो जित शरण परे इनके दुख दुख तो है मर सुख जवन पग परे ते हारे इनके तुम संकट सब तारे जो कल को एक बार ते आए है के काल निकट न आए है रक्षा होए ताहे सब काला विचारे तर हित काला पाद रिश्तन जाए ने हर हो के ताप कनक मोहर हो रेत सिद्ध कर्मो सब होए क्या क्या चके न कोई एक बार जन तुम्हें संभारा हर पाते ताए बार जिन नर नाम तिहारो का धार्ज दुष्ट रोग तेरा खड़ग केत मैं शरण तिहारी आप हार दे लिहु उबार सर्व ठौर मोह हो सहाय दुष्ट रोग ते ले हो बचाई सर्व ठौर मोह हो सहाय दुष्ट रोग ते ले हो बचाई राम कली महला तीजा आनंद एक ओंकार सतगुरु प्रसाद आनंद पया मेरी माए सतगुरु में पाया सतगुरु पाया सहज स्थिति मन वडिया राग रतन परवार परियां शब्द गावन आईया शब्दोता गाव हरि के रमन जिने वसाया नानक आनंद होवा सतगुरु में पाया मन मेरे तुम सदा रहो हर नाल रहो तू मन मेरे दुख सब विसारणा अंगीकार करे
ਕਰੇ ਤੇਰਾ ਕਾਰ ਸਭ ਸਵਾਰ ਸਭਨਾ ਗੱਲਾਂ ਸਮਰਥ ਸੁਆਮੀ ਸੋ ਕਿਉਂ ਮਨੋ ਵਿਸਾਰੇ ਨਾਨਕ ਮਨ ਮੇਰੇ ਸਦਾ ਰਹੁ ਹਰਨਾਰੇ ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ ਧੰਨ ਤੇਰਾ ਸਭ ਕੁਛ ਹੈ ਜਿਦੇ ਹੈ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸੇ ਵਾਜੇ ਸ਼ਬਦ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਮਾਈ ਪਰੇਸ਼ਾਨ ਸੁਖ ਮਨਾਏ ਵਸਿਆ ਜਿਨ ਇੱਛਾ ਸਾ ਪੂਜਾਈਆ ਰਾ ਕੁਰਬਾਨ ਕੀਤਾ ਗੁਰੂ ਵਿੱਚ ਹੁੰਜੇ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣੋ ਸੰਤੋ ਸ਼ਬਦ ਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਸੰਭਾਇਆ ਤੋ ਜਿਨ ਕਹੋ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੈ ਸੁਖ ਹੋਵਾ ਤਿਤ ਘਰ ਅਨਹਦ ਵਾਜੇ ਸਾਚੀ ਨਵੇ ਬਿਨ ਦੇ ਨਮਾਣੀ ਦੇ ਨਮਾਣੀ ਲਵੇ ਵਾਜੋ ਕਿਆ ਕਰੇ ਵਿਚਾਰੀ ਬਾ ਸਮਰਤ ਕੋਏ ਨਾਹੀ ਕਿਰਪਾ ਕਰ ਬਨਵਾਰੀਆ ਸੁਨੋ ਹੁਰ ਠਾਉ ਨਾਹੀ ਸ਼ਬਦ ਲਹ ਸਵਾਰੀ ਕਹਿ ਨਾਨਕ ਲਿਵੇ ਬਾਜੋ ਕਿਆ ਕਰੇ ਵਿਚਾਰੀਆ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ ਕਿਰਪਾ ਕਿਲਵ ਕੱਟੇ ਗਿਆਨ ਅੰਜਨ ਸਾਰਿਆ ਅੰਦਰੋ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸਚੈ ਸਵਾਰਿਆ ਕਹਿ ਨਾਨਕ ਇਹ ਆਨੰਦ ਹੈ ਆਨੰਦ ਗੁਰ ਤੇ ਜਾਣਿਆ ਬਾਬਾ ਜਿਸ ਤੂੰ ਦੇਹੇ ਸੋਈ ਜਨ ਪਾਵੇ ਪਾਵੇ ਤਾਂ ਸੋ ਜਾਂ ਦੇ ਜਿਸ ਨੂੰ ਹੋਰ ਕਿਆ ਕਰੇ ਵਿਚਾਰਿਆ ਇੱਕ ਭਰਮ ਭੁੱਲੇ ਫਿਰੇ ਦਹਿ ਨਾਮ ਲਹਿ ਸਵਾਰਿਆ ਗੁਰ ਪ੍ਰਸਾਦੇ ਮਨ ਭਇਆ ਨਿਰਮਲ ਜਿਨ੍ਹਾਂ ਪਾਣਾ ਪਾਵੇ ਕਹਿ ਨਾਨਕ ਜਿਹਦੇ ਪਿਆਰੇ ਸੋਈ ਜਨ ਪਾਵੇ ਆਵੋ ਸੰਤ ਪਿਆਰਿਓ ਕਥਕੀ ਕਰੇ ਕਹਾਣੀ ਅਰੇ ਕਹਾਣੀ ਕਥਕੇਰੀ ਕੇ ਦਵਾਰੇ ਪਾਈ ਹੈ ਮਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈ ਹੈ ਹੁਕਮ ਮੰਨਿਓ ਗੁਰੂ ਕੇ ਰਗਾਵ ਸੱਚੀ ਬਾਣੀ ਕਹਿ ਨਾਨਕ ਸੁਣੋ ਸੰਤੋ ਕਥਿਓ ਕਤ ਕਹਾਣੀ ਇਹ ਮਨ ਚੰਚਲਾ ਚੁਰਾਈ ਕਿੰਨੇ ਨਾ ਪਾਇਆ ਚੁਰਾਈ ਨਾ ਪਾਇਆ ਕਿੰਨੇ ਤੂੰ ਸੁਣ ਮਨ ਮੇਰਿਆ ਇਹ ਮਾਇਆ ਮੋਹਣੀ ਜਿਨੇ ਤੂੰ ਭਰਮ ਭੋਲਾ ਮਾਇਆ ਤਾਂ ਮੋਹਣੀ ਤਿੰਨੇ ਕੀਤੀ ਜਿਨ ਠਗੋਲੀ ਪਾਈ ਆ ਕੁਰਬਾਨ ਕੀਤਾ ਤੁਸੀਂ ਵਿੱਚ ਹੋ ਜਿਨ ਮੋਮੀਟਾ ਲਾਇਆ ਕਹਿ ਨਾਨਕ ਮਨ ਚੰਚਲ ਚੁਤਰਾਏ ਕਿੰਨੇ ਨਾ ਪਾਇਆ ਇਹ ਮਨ ਪਿਆਰਿਆ ਤੂੰ ਸਦਾ ਸਤ ਸੰਭਾਲੇ ਇਹੋ ਕੁਟੰਬ ਦੂਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ ਤੇਰੇ ਚੱਲੇ ਨਾਹੀ ਤੁਸਨ ਹਲ ਕਿਉਂ ਚਤਲਾਈ ਐਸਾ ਕਮੂਲੇ ਨਾ ਕੀਚੈ ਜੇ ਤੰਤ ਪਛੋ ਤਾਈ ਹੈ ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲ ਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ ਆਗਮ ਅਗੋਚੇ ਰਹਾ ਤੇਰਾ ਇਹ ਅੰਤ ਨਾ ਪਾਇਆ ਤੂੰ ਨਾ ਪਾਇਆ ਕਿੰਨੇ ਤੇਰਾ ਆਪਣਾ ਆਪ ਤੂੰ ਜਾਣ ਰਹੇ ਕੀ ਜਨ ਸਭ ਖੇਲ ਤੇਰਾ ਕਿਆ ਕਹਵਾ ਖਬਖਾਨ ਹੈ ਤਾਂ ਵੇਖੇ ਸਭ ਤੂੰ ਹੈ ਜਿਨ ਜਗ ਤੂੰ ਪਾਇਆ ਕਹੇ ਨਾਨਕ ਤੂੰ ਸਦਾ ਆਗਮ ਹੈ ਤੇਰਾ ਇਹ ਅੰਤ ਨਾ ਪਾਇਆ ਔਰ ਨਾਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ ਪਾਇਆ ਅੰਮ੍ਰਿਤ ਗੁਰ ਕਿਰਪਾ ਕਿੰਨੀ ਸੱਚਾ ਮਨ ਮਸਾਇਆ ਜੀ ਅਜੰਦ ਸਭ ਤੋਂ ਦੁਪਾਏ ਕਵੇਕ ਪ੍ਰਸੰਨ ਆਇਆ ਲਭ ਲੋਭ ਅੰਕਾਰ ਚੁੱਕਾ ਸਤਿਗੁਰੂ ਭੜਾ ਪਾਇਆ ਹੈ ਨਾਨਕ ਜਿਸ ਨੂੰ ਆਪ ਤੁਠਾ ਦਿਨ ਅੰਮ੍ਰਿਤ ਗੁਰ ਤੇ ਪਾਇਆ ਭਗਤਾਂ ਕੀ ਚਾਲ ਨਰਾਲੀ ਚਾਲਾ ਨਰਾਲੀ ਭਗਤਾਂ ਕੀ ਮਿੱਥ ਮਾਰਗ ਚੱਲਣਾ ਲਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ ਅਨੇ ਚਿੱਕੇ ਵਾਲੋ ਨਿੱਕੇ ਹਿੱਤ ਮਾਰਗ ਜਾਣ ਗੁਰ ਪ੍ਰਸਾਦੇ ਜਿੰਨੇ ਆਪ ਤਜਿਆ ਹਰ ਵਾਸਨਾ ਸਮਾਣੇ ਕਹੇ ਨਾਨਕ ਚਾਲ ਭਗਤਾਂ ਜਗੋ ਜੋ ਨਰਾਲੀ ਤੂੰ ਚਲਾਹੇ ਤੇ ਚੱਲੇ ਸੁਆਮੀ ਹੋਰ ਕਿਆ ਜਾਣਾ ਗੁਣ ਤੇਰੇ ਜੇ ਤੂੰ ਚਲਾਏ ਤਿਵੇਂ ਚੱਲੇ ਜਿੰਨਾ ਮਾਰਗ ਪਾਵੇ ਕਾਰ ਕਿਰਪਾ ਜੇ ਨਾਮ ਲਾਹੇ ਸੇ ਹਰ ਹਰ ਸਦਾ ਧਿਆਵਹੇ ਜੇ ਤੈਨੂੰ ਕਥਾ ਸੁਣਾਏ ਆਪਣੀ ਸੇ ਗੁਰਦੁਆਰੇ ਸੁਖ ਪਾਵੇ ਕਹਿ ਨਾਨਕ ਸੱਚੇ ਸਾਹਿਬ ਜੋ ਭਾਵੇ ਤਿਵੇ ਚਲਾ ਵਹੇ ਸੋਹਲਾ ਸ਼ਬਦ ਸੁਹਾਵਾ ਸ਼ਬਦ ਸੁਹਾਵਾ ਸਦਾ ਸੋਹਲਾ ਸਤਿਗੁਰੂ ਸੁਣਾਇਆ ਇਹੋ ਤਿਨ ਕਹਿ ਮਨ ਵਸਿਆ ਜਿਨ ਤਰੋ ਲਿਖਿਆ ਆਇਆ ਫਿਰੇ ਕਨੇਰੇ ਕਰੇ ਗੱਲਾਂ ਗੱਲੀ ਕਨੇ ਨਾ ਪਾਇਆ ਕਹਿ ਨਾਨਕ ਸ਼ਬਦ ਸੋਹਲਾ ਸਤਿਗੁਰੂ ਸੁਣਾਇਆ ਪਵਿੱਤ ਹੋਏ ਸੇ ਜਿਨ ਹਾਂ ਜਿਨੀ ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਤੇ ਆਇਆ ਪਵਿੱਤ ਮਾਤਾ ਪਿਤਾ ਕੁਟੰਬ ਸਹਿ ਚੁੰਬੇ ਸੰਗਤ ਸਵਾਈਆ ਕਹਦੇ ਪਵਿੱਤ ਸੁਣਦੇ ਪਵਿੱਤ ਸੇ ਪਵਿੱਤ ਜਿਨੀ ਮਨ ਵਸਾਇਆ ਕਹੇ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ ਕਰਮੀ ਸਹਿਜ ਨਾ ਉਪਜੈ ਬਿਨ ਸਹਿਜੇ ਸਹਿਸਾ ਨਾ ਜਾਏ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕੁਮਾਰ ਸਹਿਸਾ ਜਿਉ ਮਲੀਨ ਹੈ ਕਿ ਸੰਜਮ ਧੋਤਾ ਜਾਏ ਧੋਵੋ ਸ਼ਬਦ ਲਾਗੋ ਹਰ ਸਿਉ ਰਚ ਲਾਏ ਕਹੇ ਨਾਨਕ ਗੁਰ ਪ੍ਰਸਾਦੇ ਸਹਿਜ ਉਪਜੈ ਉਹ ਸਹਿਸਾ ਇਵ ਜਾਏ ਅਰੇ ਬਾਹਰੋਂ ਨਿਰਮਲ ਬਾਹਰੋਂ ਨਿਰਮਲ ਜਿਉ ਸਮੈ ਲਚਨਿਜਨ ਮੰਜੂ ਵੇ ਹਾਰਿਆ ਇਹ ਤਿਸ਼ਨਾ ਵੱਡਾ ਰੋਗ ਲੱਗਾ ਮਰਨ ਮਨੋ ਵਿਸਾਰਿਆ ਜਾਮੇ ਨਾਮ ਹੁਕਮ ਸੋ ਸੁਣੇ ਨਾ ਹੀ ਫਿਰੇ ਜਿਉ ਬੇਤਾਲਿਆ ਕਹੇ ਨਾਨਕ ਜਿਨ ਸਚ ਤਜਿਆ ਕੂੜੇ
ਲਾਗੇ ਤਿਨੀ ਜਨਮ ਜੂਐ ਹਾਰਿਆ। ਜਿਉ ਨਿਰਮਲ ਬਾਹਰੋਂ ਨਿਰਮਲ ਬਾਹਰੋਂ ਤੋਂ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਹਾਣੀ। ਉੜ ਕੇ ਸੋਏ ਪਹੁੰਚੇ ਨਾਹੀ ਮਨਸਾ ਸੱਚ ਸਮਾਨ। ਜਨਮ ਰਤਨ ਜਿਨੀ ਖਟਿਆ ਭਲੇ ਸੇ ਵੰਜਾਰੇ। ਨਾਨਕ ਜਿਨ ਮਨ ਨਿਰਮਲ ਸਦਾ ਰਹਿ ਹੈ ਗੁਰ ਨਾਲੇ। ਵੇਖੋ ਸਿੱਖ ਗੁਰੂ ਚੇਤੀ ਸਨਮੁਖ ਹੋਵੇ ਹੋਵੇ ਤੇ ਸਨਮੁਖ ਸੇ ਕੋਈ ਜਿਉ ਰਹਿ ਗੁਰ ਨਾਲੇ। ਗੁਰ ਕੇ ਚਰਨ ਹਿਰਦੇ ਤੇ ਆਏ ਅੰਤਰ ਆਤਮੈ ਸਮਾਲੇ। ਆਪ ਛੱਡ ਸਦਰ ਹੈ ਪਰਨੇ ਗੁਰਮੇਵ ਨ ਜਾਣੇ ਕੋਈ। ਕਹਿ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਇੱਕ ਗੁਰ ਦੇਵੇ ਮੁਕੋਵੇ ਮੈਨੂੰ ਸਤਿਗੁਰ ਮੁਕਤ ਨਾ ਪਹਾ। ਪਾਵੇ ਮੁਕਤ ਨਾ ਹੋਰ ਤੇ ਕੋਈ ਪੁੱਛੋ ਵੇਕੀਆਂ ਜਾਏ। ਇੱਕ ਜੁਨੀ ਭਰਮ ਆਵੇ ਮੈਨੂੰ ਸਤਿਗੁਰ ਮੁਕਤ ਨਾ ਪਹਾ। ਮੁਕਤ ਪਾਏ ਲਾਗ ਚਰਨੇ ਸਤਿਗੁਰੂ ਸ਼ਬਦ ਸੁਣਾਏ। ਕਹਿ ਨਾਨਕ ਵਿਚਾਰ ਦੇਖੋ ਮੈਨੂੰ ਸਤਿਗੁਰ ਮੁਕਤ ਨਾ ਪਹਾ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਹਾਂ ਸਰਬਾਣੀ। ਦੇਖੋ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ। ਜੀਵੋ ਅਮਰ ਸੁਧਾਰੋ ਹਰੰਗ ਜਪਿਓ ਸਾਰੰਗ ਪਾਣੀ। ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਨਾ ਹੋਰ ਕੱਚੀ ਹੈ ਬਾਣੀ ਬਾਣੀ ਤੋਂ ਕੱਚੀ ਸਤਿਗੁਰ ਵਾਜੋ ਹੋਰ ਕੱਚੀ ਬਾਣੀ। ਕਹਿਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ। ਹਰ ਹਰ ਨਿਤ ਕਰੇ ਰਸਨਾ ਕਹਿਆ ਕਛੂ ਨਾ ਜਾਣੇ। ਚਿੱਤ ਜਿਨ ਕਾ ਹਿਰ ਲਿਆ ਮਾਇਆ ਬੋਲਣ ਪਏ ਰਵਾਣੀ। ਕਹਿ ਨਾਨਕ ਸਤਿਗੁਰ ਵਾਜੋ ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿੱਤ ਜੜਾਓ। ਸ਼ਬਦ ਰਤਨ ਜਿਤ ਮਨ ਲਗਾਏ ਹੋਆ ਸੁਮਾ। ਸ਼ਬਦ ਸੇਤੀ ਮਨ ਮਿਲਿਆ ਸੱਚੇ ਲਾਇਆ ਪਾਓ। ਆਪੇ ਹੀਰਾ ਰਤਨੇ ਆਪੇ ਜਿਸਨੋ ਦੇ ਬੁਝਾ। ਕਹਿ ਨਾਨਕ ਸ਼ਬਦ ਰਤਨ ਹੈ ਹੀਰਾ ਜਿੱਤ ਜੜਾਓ। ਆਪ ਉਪਾਏ ਕੇ ਕਰਤਾ ਆਪੇ ਹੁਕਮ ਵਰਤਾਏ। ਹੁਕਮ ਵਰਤਾਏ ਆਪ ਵੇਖੈ ਗੁਰਮੁਖ ਸਹਿ ਬੁਝਾਏ। ਓੜੇ ਬੰਧਨ ਹੋਵੇ ਮੁਕਤ ਸ਼ਬਦ ਮਨ ਵਸਾਏ। ਗੁਰਮੁਖ ਜਿਸ ਨੂੰ ਆਪ ਕਰੇ ਸੋ ਹੋਵੇ ਏਕ ਸਿਉ ਲਿਵ ਲਾਏ। ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਅੰਮ੍ਰਿਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨ ਜਾਣੇ। ਤੇ ਸਾਰ ਨ ਜਾਣੇ ਗੁਰੂ ਬਾਜੋ ਤੱਤੇ ਸਾਰ ਨ ਜਾਣੇ। ਇਹ ਗੁਣੇ ਸੰਸਾਰ ਭ੍ਰਮ ਸੁਤਾ ਸੁਤਿਆ ਰਹਿਣ ਵਿਹਾ ਨੇ। ਗੁਰ ਕਿਰਪਾ ਤੇ ਸੇ ਜਨ ਜਾਗੇ ਜਿੰਨਾ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਕਹਿ ਨਾਨਕ ਸੋ ਤਤ ਪਾਏ ਜਿਸ ਨੂੰ ਆਂਦਿਨ ਹਰ ਲਿਵ ਲਾਗੇ ਜਾਗਤ ਰਹਿਣ ਵਿਹਾ ਨੇ। ਮਾਤਾ ਕੇ ਉਦਰ ਮੈਂ ਪ੍ਰਪਾਲ ਕਰੇ ਸੋ ਕਿਉਂ ਮਨੋ ਵਿਸਾਰੀ ਹੈ। ਮਨੋ ਕਿਉਂ ਵਿਸਾਰੀਏ ਏ ਵਡਦਾਤਾ ਜੇ ਅਗਨ ਮੈਂ ਆਹਾਰ ਪਹੁੰਚਾਵੇ। ਉਸ ਨੂੰ ਕੇ ਪਹੁ ਨ ਸਕੇ ਜਿਸ ਨੂੰ ਆਪਣੀ ਲਿਵ ਲਾਵੇ। ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸੰਭਾਲੀ ਹੈ। ਕਹਿ ਨਾਨਕ ਏ ਵਡਦਾਤਾ ਸੋ ਕਿਉਂ ਮਨੋ ਵਿਸਾਰੀ ਹੈ। ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਚਾਇਆ। ਜਾਤ ਪਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ। ਚੁੜਕੇ ਲਗੇ ਤ੍ਰਿਸ਼ਨਾ ਮਾਇਆ ਮਨ ਵਰਤਾਇਆ। ਇਹ ਮਾਇਆ ਜਿਤਰ ਵਿਸਰੇ ਮੋਹ ਭਜੇ ਭਾਉ ਦੂਜਾ ਲਾਇਆ। ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਨੂੰ ਲਾਗੀ ਜਿਹਨੇ ਵਿੱਚੇ ਮਾਇਆ ਪਾਇਆ। ਆਪ ਮੁਲਕ ਹੈ ਮੁੱਲ ਨਾ ਪਾਇਆ ਜਾਏ। ਪਾਇਆ ਜਾਏ ਕਿਸੇ ਵਿਟੋਂ ਰਹਿ ਲੋਕ ਮਿਲਣਾ। ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਏ ਵਿੱਚੋਂ ਆਪ ਜਾਏ। ਜਿਹਦਾ ਜੀਓ ਤਿਸ ਮਿਲ ਰਹੇ ਹਰ ਵਸੇ ਮਣਿਆ। ਹਰ ਆਪ ਮੁਲਕ ਹੈ ਭਾਗ ਤਿਨਾ ਕੇ ਨਾਨਕਾ ਜਿਨ ਹਰ ਪੱਲੇ ਪਾਏ। ਹਰਾਸ ਮੇਰੀ ਮਨ ਮੰਜਾਰਾ ਹਰ ਹਾਸ ਮੇਰੀ ਮਨ ਮੰਜਾਰਾ ਸਤਿਗੁਰ ਤੇ ਰਾਸ ਜਾਣੀ। ਹਰ ਹਰ ਨਿਤ ਜਪਿਓ ਜੀਓ ਲਾਹ ਘਟਿਓ ਦਿਹਾੜੀ। ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ। ਹੈ ਨਾਨਕ ਹਰਾਸ ਮੇਰੀ ਮਨ ਹੋਵਾ ਵਣਜਾਰਾ। ਇਹ ਰਸਨਾ ਕੌਣ ਰਸਰਾ ਚੜੇ ਹੀ ਤੇਰੀ ਪਿਆਸ ਨ ਜਾਏ। ਪਿਆਸ ਨਾ ਜਾਏ ਹੋਰਤ ਕੀਤੇ ਜਿਚਰ ਹਾਰਸ ਪੱਲੇ ਨਾ ਪਾਏ। ਹਾਰਸ ਪਾਏ ਪੱਲੇ ਵੀ ਹਾਰਸ ਬਹੁਣ ਦ੍ਰਿਸ਼ਨਾ ਲਾਗੇ ਆਏ। ਇਹੋ ਹਾਰਸ ਕਰਮੀ ਪਾਈ ਹੈ ਸਤਿਗੁਰ ਮਿਲੇ ਜਿਸ ਆਏ। ਹੈ ਨਾਨਕ ਹੋਏ ਅਨਸਾ ਵਿਸਰੇ ਜਾਂ ਹਰ ਵਸੇ ਮੁਣ ਆਏ। ਇਹ ਸਰੀਰਾ ਮੇਰੇ ਆਹਰ ਤੁਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਜੋਤ ਰੱਖੀ ਤੁਦ ਵਿੱਚ ਤਾਂ ਤੂੰ ਜਗ ਮੈਂ ਆਇਆ। ਆਪੇ ਮਾਤਾ ਆਪੇ ਪਿਤਾ ਜਿਨ ਜੀਓ ਪਾਏ ਜਗਤ ਦਿਖਾਇਆ। ਸਾਡੀ ਬੁਝਿਆ ਤਾਂ ਚੜਤ ਹੋਵਾ ਚੜਤ ਨਜ਼ਰੀ ਆਇਆ। ਕਹਿ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਕਿਆ ਉਪਿਆ ਪ੍ਰਭ ਆਗਮ ਸੁਣੇ ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣੇ। ਹਰ ਗਾਓ ਮੰਗਲ ਨੇ ਸਖੀਏ ਸੋਗ ਦੁੱਖ ਨਾ ਵਿਆ ਪਏ। ਗੁਰ ਚਰਨ ਲਾਗੇ ਦਿਨ ਸੁਭਾਗੇ ਆਪਣਾ ਫਿਰ ਜਾਪੇ। ਅਨਹਤ ਬਾਣੀ ਗੁਰ ਸ਼ਬਦ ਜਾਣੇ ਹਰ ਨਾਮ ਹਰ ਰਸ ਭੋਗੋ। ਕਹਿ ਨਾਨਕ ਪ੍ਰਭ ਆ ਮਿਲਿਆ ਕਰਨ ਕਾਰਨ ਜੋਗੋ। ਇਹ ਸਰੀਰਾ ਮੇਰੇ ਇਸ ਜਗ ਮੈਂ ਆਏ ਕਹਿ ਕੇ ਅਤੁਤ ਕਰਮ
कमाया, कर्म कमाया तो दूसरे ही राजा तू जग में आया। हर तेरा रचन रचिया सो हर मन वसाया, प्रसादी हर मन वसिया पूर्व लिखिया पाया। नानक यो शरीर परवान होवा जिन सतगुर स्यों चितलाया, करो मेरे हर तुम में जो तरी हर बिन अवर न देखो कोई, हर बिन अवर न देखो कोई नदरी हर निहलिया। संसार तुम देख दे हर का रूप है हर रूप नदरी आया। गुर प्रसादी बुझिया जा वेखा हर एक है हर बिन अवर न कोई, कहे नानक के नेत्र अंध से सतगुर मिलया दे बदृष्ट होई। ए श्रवण हो मेरे हो साचे सुनने नो पठाए, साचे सुनने नो पठाए श्री लाए सुनो सत बाणी। सुने मंतन हरिया हुआ रसना रस समाणी, रानी ताकी गत कही न जाए। कहे नानक अमृत नाम सुनो पवित्र होवो साचे सुनने नो पठाए, हर जियो गुफाए अंदर रखे वाजा पवन वजाया, वजाया वाजा पवन नौ द्वारे प्रकट किए दसवां गुप्त रखाया। गुरुद्वारे लाए भावनी एक ना दसवां द्वार दिखाया, कहे अनेक रूप नाव नाव निद तिस्ता अंत न जाई पाया। कहे नानक हर प्यारे जियो गुफाए अंदर रखे वाजा पवन वजाया, एहो साचा सोहेला सचे कर गावो, गावो ता सोहेला कर साचे जिथे सदा सच ते आवे। सचो ते आवे जहां तुद पावे गुरमुख जिन्ना बुझावे, ए सच सबना का खसम है जिस बख्शे सो जन पावे। कहे नानक सच सोहेला सचे कर गावे, आनंद सुनो वड भागी हो सगल मन होरत पूरे। पार ब्रह्म प्रभ पाया उतरे सगल विसूरे, दुख रोग संतापे उतरे सुनी सच्ची बाणी। संत साजन पए सरसे पूरे गुर ते जानी, सुनते पनीत कहते पवित्र सतगुर रहा पर पूरे। निरवंत नानक गुर चरण लागे वाजे अनहद तूरे, सुनते पुनीत कहते पवित्र सतगुर रहा पर पूरे। निरवंत नानक गुर चरण लागे वाजे अनहद तूरे। वाहेगुरु जी का खालसा वाहेगुरु जी की फतेह। विसरना ही दार विसरना ही दार विसरना ही दार विसरना ही दार अपना नाम दे अपना नाम दे अपना नाम दे अपना नाम दे गौने गावा दिन रात गौने गावा दिन रात गोने गावा दिन रात गोने गावा दिन रात नानक चाहो ए हो नानक चाहो ए हो नानक चाहो ए हो नानक चाहो ए हो विसरना ही दार विसरना ही दार विसरना ही दार विसरना ही दार वाहेगुरु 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 वाहेगुरु
ਵਾਹਿਗੁਰੂ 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 ਵਿਸੁਰਨਾ ਹਿੰਦੋਤਾਰ ਵਿਸੁਰਨਾ ਹਿੰਦੋਤਾਰ ਵਿਸੁਰਨਾ ਹਿੰਦੋਤਾਰ ਵਿਸੁਰਨਾ ਹਿੰਦੋਤਾਰ ਸ੍ਰੀ ਹਰਿ ਕ੍ਰਿਸ਼ਨ ਕੇ ਆਹੀਆ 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 ਜਿਸ ਜਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਆ ਸ੍ਰੀ ਹਰਿ ਕ੍ਰਿਸ਼ਨ ਤੇ ਆਈਆ ਜਿਸ ਜਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਆ ਸ੍ਰੀ ਹਰਿ ਕ੍ਰਿਸ਼ਨ ਤੇ ਆਈਆ ਤੇਗ ਬਹਾਦੁਰ ਦੇ ਮਰਿਆ ਤੇਗ ਬਹਾਦੁਰ ਦੇ ਮਰਿਆ ਤੇਗ ਬਹਾਦੁਰ ਦੇ ਮਰਿਆ ਤੇਗ ਬਹਾਦੁਰ ਦੇ ਮਰਿਆ ਪਰ ਨੌ ਨਿਜ ਆਵੇ ਤਾਏ ਸਭ ਖਾਈ ਹੋਏ ਸੁਹਾਏ ਤੇਗ ਬਹਾਦੁਰ ਦੇ ਮਰਿਆ ਤੇਗ ਬਹਾਦੁਰ ਦੇ ਮਰਿਆ ਆਵੇ ਤਾਏ ਸਭ ਥਾਈ ਹੋਏ ਸੁਹਾਏ ਤੇਗ ਬਹਾਦੁਰ ਦੇ ਮਰਿਆ ਤੇਗ ਬਹਾਦੁਰ ਦੇ ਮਰਿਆ ਥਾਈ ਹੋਏ ਸੁਹਾਏ ਤੇਗ ਬਹਾਦੁਰ ਦੇ ਮਰਿਆ ਤੇਗ ਬਹਾਦੁਰ ਦੇ ਮਰਿਆ ਹਰਿ ਕ੍ਰਿਸ਼ਨ ਤੇ ਆਈਆ ਸ੍ਰੀ ਹਰਿ ਕ੍ਰਿਸ਼ਨ ਤੇ ਆਈਆ ਸ੍ਰੀ ਹਰਿ
कृष्ण के आई है, श्री हरे कृष्ण के आई है, तरो पवन गुरु पाणी पिता माता तट महत जग आईया बुर आईया बचे कर्म दूर जिनी नाम ते आया गेम जगतकार जिनी नाम ते आया जिनी नाम ते आया जिनी नाम ते आया जिनी नाम ते आया वाहेगुरु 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 जिनी नाम ते आया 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 गेम जगतकार बोलो वाहेगुरु जी का खालसा वाहेगुरु जी की फतेह वाहेगुरु जी का खालसा वाहेगुरु जी की फतेह वाहेगुरु जी का खालसा वाहेगुरु जी की फतेह।